ਨਾਮ ਹੈ ਸ਼ੇਪਿੰਗ ਦਾ ਫਿਊਚਰ। ਨਪਿੰਦਰ, ਕਿਸੇ ਵੀ ਸੂਬੇ ਨੂੰ ਜਾਂ ਅਸੀਂ ਗੱਲ ਕਰੀਏ ਪੰਜਾਬ ਨੂੰ ਬੁਲੰਦੀਆਂ ਤੱਕ ਲੈ ਕੇ ਜਾਣਾ ਹੈ ਤੇ ਆਹ ਬਹੁਤ ਹੀ ਵੱਡਾ ਟਾਸਕ ਹੈ, ਤੇ ਆਪਣੀ ਕਮਾਂਡਿੰਗ ਲੀਡਰਸ਼ਿਪ ਕੁਆਲਿਟੀਜ਼ ਨਾਲ ਜੋ ਸੂਬੇ ਦੇ ਐਜੂਕੇਸ਼ਨ ਮਿਨਿਸਟਰ ਹਰਜੋਤ ਬੈਂਸ ਬਾਖੂਬੀ ਨਿਭਾਉਂਦੇ ਹੋਏ ਇਸ ਮਹਿਕਮੇ ਨੂੰ, ਤੇ ਇਸ ਸੈਸ਼ਨ ਨੂੰ ਮੋਡਰੇਟ ਕਰਨ ਲਈ ਮੈਂ ਆਪਣੇ ਸਹਿਯੋਗੀ ਗੌਰਵ ਸ਼ੁਕਲਾ ਤੇ ਪੰਕਜ ਕਪਾਹੀ ਨੂੰ ਸਟੇਜ ਤੇ ਸੱਦਾ ਦੇਵਾਂਗੀ। ਜੀ ਬਿਲਕੁਲ, ਤਾਂ ਸਿੱਖਿਆ ਬਹੁਤ ਜ਼ਰੂਰੀ ਹੈ। ਕਿਵੇਂ ਪੰਜਾਬ ਨੂੰ ਸਿੱਖਿਅਤ ਕਰਨਾ, ਕਿਵੇਂ ਸਾਡੇ ਬੱਚਿਆਂ ਨੂੰ ਐਜੂਕੇਟ ਕਰਨਾ, ਉਹਦੇ ਲਈ ਜ਼ਿੰਮੇਵਾਰੀ ਹਰਜੋਤ ਸਿੰਘ ਬੈਂਸ ਹੋਰਾਂ ਦੇ ਮੋਢਿਆਂ ਤੇ ਪਈ ਹੈ। ਹਰਜੋਤ ਸਿੰਘ ਬੈਂਸ ਹੋਰਾਂ ਨੂੰ ਪੰਜਾਬ ਦੇ ਲੋਕਾਂ ਦੇ, ਪੰਜਾਬ ਦੇ ਬੱਚਿਆਂ ਦੇ ਸਵਾਲ ਵੀ ਹੋਣੇ ਨੇ, ਤਾਂ ਸੱਦਾ ਦੇਵਾਂਗੇ ਜੀ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਹੋਰਾਂ ਨੂੰ, ਤਾਂ ਕਿ ਉਹ ਮੰਚ ਤੇ ਆਉਣ ਤੇ ਸਾਡੇ ਸਾਥੀ ਪੰਕਜ ਔਰ ਗੌਰਵ ਦੇ ਸਵਾਲ, ਜਿਹੜੇ ਸਵਾਲ ਆਮ ਲੋਕਾਂ ਦੇ ਨੇ, ਉਹਨਾਂ ਮਾਪਿਆਂ ਦੇ ਨੇ ਜਿਨ੍ਹਾਂ ਦੇ ਬੱਚੇ ਸਕੂਲਾਂ ਦੇ ਵਿੱਚ ਪੜ੍ਹਦੇ ਨੇ, ਕਿ ਉਹਨਾਂ ਦੇ ਬੱਚੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਆਸ ਕਰ ਸਕਣ ਕਿ ਵੱਡੇ ਅਫਸਰ ਬਣਨ, ਇੰਜੀਨੀਅਰ ਬਣਨ, ਡਾਕਟਰ ਬਣਨ, IPS IAS ਬਣਨ, ਕਿਉਂਕਿ ਦਾਅਵਾ ਕੀਤਾ ਜਾ ਰਿਹਾ ਕਿ ਪਹਿਲਾਂ ਜੋ ਮਰਜ਼ੀ ਹੋਇਆ ਹੁਣ ਸਰਕਾਰੀ ਸਕੂਲਾਂ 'ਚੋਂ IAS ਤੇ IPS ਬਣਨਗੇ। ਪਰ ਕੀ ਵਾਕਈ ਬਣਨਗੇ? ਦਾਅਵੇ ਤਾਂ ਕੀਤੇ ਜਾ ਰਹੇ ਨੇ। ਇਹਨਾਂ ਦਾਅਵਿਆਂ ਨਾਲ ਜੁੜੇ ਸਾਰੇ ਸਵਾਲਾਂ ਦੇ ਜਵਾਬ ਲੈਣਗੇ ਸਾਡੇ ਸਾਥੀ ਗੌਰਵ ਤੇ ਪੰਕਜ। ਓਵਰ ਟੂ ਯੂ ਗੌਰਵ ਐਂਡ ਪੰਕਜ। ਸ਼ੁਕਰੀਆ ਨਵਿੰਦਰ, ਸ਼ੁਕਰੀਆ ਸਰਬਜੋਤ। ਮੈਂ ਸ਼ੁਰੂਆਤ ਕਰਨ ਜਾ ਰਿਹਾ ਵਿਦਿਆ ਵਿਚਾਰੇ ਤਾਂ ਪਰਉਪਕਾਰੀ। ਅੱਜ ਦੇ ਸੈਸ਼ਨ ਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਕਿ ਬੱਚੇ ਦੇ ਨਰਸਰੀ ਦੇ ਵਿੱਚ ਦਾਖਲੇ ਤੋਂ ਲੈ ਕੇ UPSC ਤੱਕ ਦੇ ਸੁਪਨਿਆਂ ਨੂੰ ਲੈ ਕੇ ਸਰਕਾਰ ਕੀ ਕਰ ਰਹੀ ਹੈ ਉਸ ਦੇ ਬਾਰੇ ਗੱਲ ਕਰੀਏ। ਜ਼ਰੂਰੀ ਇਸ ਕਰਕੇ ਹੈ ਕਿਉਂਕਿ ਕਈ ਵਾਰ ਪੇਰੈਂਟਸ ਨੂੰ ਸਮਝ ਨਹੀਂ ਆਉਂਦਾ ਕਿ ਜਦੋਂ ਬੱਚੇ ਨੂੰ ਨਰਸਰੀ 'ਚ, ਜਿਵੇਂ ਪੰਜਾਬੀ 'ਚ ਕਹਾਂ, ਕੱਚੀ ਪੱਕੀ ਦੇ ਵਿੱਚ ਵੀ ਲਗਾਉਣਾ ਤਾਂ ਫਿਰ ਸਕੂਲ ਕਿਹੜਾ ਚੁਣਿਆ ਜਾਵੇ? ਕਿ ਨਰਸਰੀ 'ਚ ਹੀ ਪਹਿਲੀ ਜਮਾਤ ਦੇ ਵਿੱਚ ਹੀ ਸਰਕਾਰੀ ਵਾਲੇ ਪਾਸੇ ਚਲੇ ਜਾਈਏ? ਤੇ ਦੂਜੇ ਪਾਸੇ ਜਦੋਂ ਸਾਡੇ ਸਿਸਟਮ ਦਾ ਅਸੀਂ ਜ਼ਿਕਰ ਕਰਦੇ ਹਾਂ ਕਿ UPSC, ਬਹੁਤ ਸਾਰੇ ਬੱਚੇ ਅਜਿਹੇ ਵੀ ਨੇ ਜਿਨ੍ਹਾਂ ਨੂੰ 8ਵੀਂ, 10ਵੀਂ, 12ਵੀਂ ਜਾਂ ਗ੍ਰੈਜੂਏਸ਼ਨ ਦੇ ਵਿੱਚ ਤੱਕ ਨਹੀਂ ਪਤਾ ਹੁੰਦਾ ਕਿ ਜੇ IPS ਬਣਨਾ ਜਾਂ IAS ਬਣਨਾ ਤਾਂ ਫਿਰ ਉਸਦੇ ਲਈ ਕਰਨਾ ਕੀ ਹੋਏਗਾ, ਉਸਦੇ ਲਈ ਸਰਕਾਰ ਕੀ ਕਰ ਰਹੀ ਹੈ? ਅੱਜ ਉਸਦੇ ਉੱਤੇ ਅਸੀਂ ਗੱਲਬਾਤ ਕਰਾਂਗੇ। ਮੇਰੇ ਸਹਿਯੋਗੀ ਪੰਕਜ ਕਪਾਹੀ ਸਾਡੇ ਨਾਲ ਹੋਣਗੇ, ਸੂਬੇ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦਾ। ਸਭ ਤੋਂ ਪਹਿਲਾਂ ਸਰ ਬਹੁਤ ਬਹੁਤ ਸਵਾਗਤ ਹੈ ਨਿਊਜ਼ 18 ਪੰਜਾਬ ਦੇ ਉੱਤੇ। ਧੰਨਵਾਦ ਦੋਸਤ। ਮੈਂ ਸ਼ੁਰੂਆਤ ਕਰਦਾ ਕਿਉਂਕਿ ਮੈਂ ਜਿਵੇਂ ਜ਼ਿਕਰ ਕੀਤਾ ਕਿ ਬਿਲਕੁਲ ਨਰਸਰੀ ਤੋਂ ਲੈ ਕੇ ਆਪਾਂ ਜਿਹੜੀਆਂ ਟੌਪ ਪੋਜੀਸ਼ਨ, ਟੌਪ ਐਜੂਕੇਸ਼ਨ, ਚਾਹੇ ਉਹ ਡਾਕਟਰ ਹੋਵੇ, ਇੰਜੀਨੀਅਰ ਹੋਵੇ ਜਾਂ ਫਿਰ UPSC, ਉੱਥੇ ਤੱਕ ਕਿਵੇਂ ਪ੍ਰੋਸੈਸ ਰਹੇ। ਪਰ ਮੈਂ ਪਹਿਲਾਂ ਸ਼ੁਰੂਆਤ ਕਰਦਾ, ਠੰਡ ਬਹੁਤ ਜ਼ਬਰਦਸਤ ਹੈ, ਠੰਡ ਦੇ ਮੌਸਮ ਦੇ ਵਿੱਚ ਸਕੂਲਾਂ ਦੇ ਵਿੱਚ ਤੁਹਾਨੂੰ ਕੀ ਲੱਗਦਾ ਕਿ ਕਿਸ ਤਰੀਕੇ ਨਾਲ ਪ੍ਰਬੰਧ ਹੈ ਜਾਂ ਹੋਣੇ ਚਾਹੀਦੇ ਹੈ? ਆਪਾਂ ਪਿਛਲੇ ਕਈ ਵਾਰੀ ਗੱਲਬਾਤ ਕੀਤੀ ਹੈ ਤਾਂ ਇਨਫਰਾ ਦਾ ਆਪਾਂ ਬਹੁਤ ਜ਼ਿਕਰ ਕਰਦੇ ਹਾਂ, ਤੇ ਆਮ ਤੌਰ ਤੇ ਇਹ ਵੀ ਜ਼ਿਕਰ ਹੁੰਦਾ ਕਿ ਜੇ ਮੈਂ ਠੰਡ ਦਾ ਜ਼ਿਕਰ ਕਰਾਂ, ਫੌਗ ਦਾ ਜ਼ਿਕਰ ਕਰਾਂ, ਤਾਂ ਫਿਰ ਦਿੱਕਤਾਂ ਦੇ ਵਿਚਾਲੇ ਜੇ ਬੱਚੇ ਕਮਰੇ ਦੇ ਵਿੱਚ ਬੈਠੇ ਨੇ, ਉਹਨਾਂ ਕੋਲ ਡੈਸਕ ਬਹੁਤ ਜ਼ਰੂਰੀ ਹੈ, ਕਿਸੇ ਕਮਰੇ ਦੀ ਜਿਹੜਾ ਉਹਨਾਂ ਦਾ ਕਲਾਸਰੂਮ ਹੈ ਉਸਦਾ ਕੋਈ ਦਰਵਾਜ਼ਾ, ਕੋਈ ਖਿੜਕੀ, ਪਹਿਲਾਂ ਛੋਟੀ ਗੱਲ ਹੋ ਸਕਦੀ ਹੈ ਪਰ ਉੱਥੇ ਬਹਿਣਾ ਬਹੁਤ ਮੁਸ਼ਕਿਲ ਹੋ ਸਕਦਾ ਇੰਨੀ ਜ਼ਬਰਦਸਤ ਠੰਡ ਦੇ ਵਿੱਚ। ਮੈਂ ਉੱਥੇ ਹੀ ਸ਼ੁਰੂਆਤ ਕਰ ਰਿਹਾ ਕਿ ਸਰਦੀ ਨੂੰ ਲੈ ਕੇ ਸਿੱਖਿਆ ਮੰਤਰੀ ਦਾ ਕਿਸ ਤਰੀਕੇ ਨਾਲ ਫੋਕਸ ਹੈ ਸਕੂਲਾਂ ਦੇ ਉੱਤੇ? ਜੀ ਨਹੀਂ, ਬਿਲਕੁਲ ਤੁਸੀਂ ਦਰੁਸਤ ਆਖਿਆ ਗੌਰਵ। ਹਾਲਾਤ ਤੁਹਾਨੂੰ ਆਪਾਂ ਪਹਿਲਾਂ ਵੀ ਕਈ ਵਾਰੀ ਜ਼ਿਕਰ ਕਰ ਚੁੱਕੇ ਹਾਂ ਕਿ ਹਾਲਾਤ ਸਰਕਾਰੀ ਸਕੂਲਾਂ ਦੇ ਬਹੁਤੇ ਚੰਗੇ ਨਹੀਂ ਸਨ, ਤੇ ਇਹ ਗੱਲ ਸਾਡੇ ਦਰਸ਼ਕ ਵੀ ਜਾਣਦੇ ਹੋ ਵੱਖ ਵੱਖ ਪਿੰਡਾਂ ਦੇ ਵਿੱਚੋਂ। ਇਸਲਈ ਆਪਣਾ ਉਹਨੇ ਅਗਰ ਸਭ ਤੋਂ ਪਹਿਲਾਂ ਕੋਈ ਸਰਕਾਰੀ ਸਕੂਲ ਦੇਖਣਾ ਤਾਂ ਆਪਣੇ ਪਿੰਡ ਜਾਂ ਆਪਣੇ ਮੁਹੱਲੇ ਦਾ ਸਰਕਾਰੀ ਸਕੂਲ ਦੇਖਣਾ। ਤਾਂ ਤੁਸੀਂ ਤਾਂ ਡੈਸਕਾਂ ਦੀ ਗੱਲ ਕਰ ਰਹੇ ਹੋ,
ਮੈਂ ਆਪ ਸਕੂਲਾਂ 'ਚ ਜਾ ਕੇ ਦੇਖਿਆ ਕਿ ਬੱਚਿਆਂ ਦੇ ਲਈ ਕਮਰੇ ਨਹੀਂ ਹੈ, ਬੱਚਿਆਂ ਦੇ ਲਈ ਕਲਾਸਰੂਮਸ ਨਹੀਂ ਹੈ, ਬੱਚੇ ਬਾਹਰ ਕੋਰੀਡੋਰਸ ਦੇ ਵਿੱਚ ਜ਼ਮੀਨ 'ਤੇ ਬੈਠ ਕੇ ਹੇਠਾਂ ਬੈਠ ਕੇ, ਅਤੇ ਉਹ ਤੁਸੀਂ ਕਲਪਨਾ ਕਰਕੇ ਦੇਖੋ ਕਿ ਇੰਨੀ ਠੰਡ ਦੇ ਵਿੱਚ ਇਹ ਹਾਲਾਤ ਸੀ। ਪਰ ਅਸੀਂ ਇਹ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਇੱਕ ਟਾਰਗੇਟ ਸੀਗਾ, ਇੱਕ ਮਿਸ਼ਨ ਸੀਗਾ, ਅਤੇ ਅਸੀਂ ਇਸਨੂੰ, ਮੈਨੂੰ ਇਹ ਦੱਸਦੇ ਬੜੀ ਖੁਸ਼ੀ ਹੋ ਰਹੀ ਹੈ ਕਿ ਅਸੀਂ ਟਾਈਮ ਤੋਂ ਪਹਿਲਾਂ ਅਚੀਵ ਕਰ ਰਹੇ ਹਾਂ। 31 ਮਾਰਚ 2024 ਦਾ ਇਹ ਡੈਡਲਾਈਨ ਸੀ ਕਿ ਪੰਜਾਬ 'ਚ ਕਿਸੇ ਸਕੂਲ 'ਚ ਵੀ ਕੋਈ ਜਿਹੜਾ ਬੱਚਾ ਉਹ ਥੱਲੇ, ਇਹ ਨਾ ਹੋਵੇ ਕਿ ਉੱਥੇ ਡੈਸਕਾਂ ਕਰਕੇ ਉਹ ਥੱਲੇ ਬੈਠਾ ਹੋਵੇ। ਅਸੀਂ 1 ਲੱਖ ਜਿਹੜੇ ਡੈਸਕ ਹੈ ਇਸ ਵਕਤ ਸਕੂਲਾਂ 'ਚ ਜਾ ਰਹੇ ਨੇ, ਇਹਨਾਂ ਦੇ ਵਿੱਚੋਂ 40,000 ਪਹੁੰਚ ਚੁੱਕੇ ਨੇ, ਬਾਕੀ ਟ੍ਰਾਂਜੀਸ਼ਨ 'ਚ ਨੇ, ਤਾਂ ਅਸੀਂ ਫਰਵਰੀ ਮਹੀਨੇ 'ਚ ਇਹ ਟਾਰਗੇਟ ਕੰਪਲੀਟ ਕਰ ਲਾਂਗੇ। ਤੁਸੀਂ ਇੱਥੋਂ ਤੱਕ ਵੀ, ਅਸੀਂ ਆਪਣੇ ਅਫਸਰ ਸਾਹਿਬਾਨਾਂ ਨੂੰ, ਜ਼ਿਲ੍ਹੇ ਦੇ ਜਿੰਨੇ ਡੀਓਜ਼ ਹੈ, ਉਹਨਾਂ ਨੂੰ ਇਹ ਕਿਹਾ ਤੁਹਾਡਾ ਸਰਟੀਫਿਕੇਟ ਚਾਹੀਦਾ। ਇਹ ਨਾ ਹੋਵੇ ਕਿ ਹੁਣ ਕਿਸੇ ਸਕੂਲ ਹੈੱਡ ਦੀ ਗਲਤੀ ਕਰਕੇ, ਹੁਣ ਅੱਜ ਮੈਂ, ਅੱਜ ਵੀ ਜੇ ਅਗਰ ਕੋਈ ਟੀਚਰ ਜਾਂ ਕੋਈ ਹੋਰ ਪਿੰਡ ਵਾਲਾ ਸੁਣ ਰਿਹਾ ਤਾਂ ਉਹਨੂੰ ਬੇਨਤੀ ਹੈ ਕਿ ਆਪਣੇ ਜੇ ਤੁਹਾਡੇ ਸਰਕਾਰੀ ਸਕੂਲ 'ਚ ਕਮੀ ਹੈ ਤਾਂ ਆਪਣੇ ਉਸ ਸਕੂਲ ਦੇ ਜਾ ਕੇ ਸਟਾਫ ਨੂੰ ਦੱਸੋ ਕਿ ਜੀ ਅਸੀਂ ਸਿੱਖਿਆ ਮੰਤਰੀ ਸਾਹਿਬ ਦਾ ਬਿਆਨ ਸੁਣਿਆ, ਜੋ ਜੋ ਤੁਹਾਡੀ ਕਮੀ ਹੈ ਉਹਨਾਂ ਨੂੰ ਭੇਜੋ। ਜੇ ਕਮੀ ਆਊਗੀ, ਕਿਉਂਕਿ 20,000 ਸਕੂਲ ਹੈ ਜੀ, ਮੈਂ ਉਹਨਾਂ ਨੂੰ ਇਹ ਕਿਹਾ ਵੀ ਕੋਈ ਵੀ ਜਿਹੜੀ ਹੋਇਆ ਕੀ ਕਿ ਕਦੀ ਧਿਆਨ ਹੀ ਨਹੀਂ ਦਿੱਤਾ ਗਿਆ, ਤਾਂ ਉਹਨਾਂ ਨੂੰ ਲੱਗਦਾ ਕਿ ਇਹ ਐਵੇਂ ਹੀ ਹੈ, ਹੋ ਹੀ ਨਹੀਂ ਸਕਦਾ। ਮੈਂ ਉਹਨਾਂ ਨੂੰ ਆਖਿਆ ਵੀ ਇੱਕ ਵੀ ਸਰਕਾਰੀ ਸਕੂਲ ਪੰਜਾਬ ਦਾ ਮੈਨੂੰ ਏਦਾਂ ਦਾ ਨਹੀਂ ਚਾਹੀਦਾ ਜਿੱਥੇ 4 ਦੀਵਾਰੀ ਨਾ ਹੋਵੇ। ਮੈਂ ਕਈ ਸਕੂਲਾਂ 'ਚ ਜਾ ਕੇ ਦੇਖਿਆ, 4 ਦੀਵਾਰੀ ਸਿਰਫ 3 ਫੁੱਟ ਦੀ ਰਹਿ ਗਈ, ਖਸਤਾ ਹਾਲਤ ਹੈ। ਮੈਂ ਭੇਜਿਆ, ਪੁੱਛਿਆ ਕਿ ਤੁਸੀਂ ਡਿਮਾਂਡ ਭੇਜੀ ਸੀ ਤੁਹਾਡਾ ਕੰਮ ਨਹੀਂ ਸ਼ੁਰੂ ਹੋਇਆ ਜੀ, ਕਿ ਤੁਹਾਡਾ ਕੰਮ ਨਹੀਂ ਸ਼ੁਰੂ ਹੋਇਆ? ਉਹ ਕਹਿੰਦੇ ਜੀ ਨਹੀਂ ਜੀ। ਮੈਂ ਕਿਹਾ ਤੁਸੀਂ ਡਿਮਾਂਡ ਭੇਜੀ ਸੀ? ਕਹਿੰਦੇ ਨਹੀਂ ਜੀ। ਮੈਂ ਕਿਉਂ? ਕਹਿੰਦੇ ਹੈ ਤਾਂ ਹੈ 4 ਦੀਵਾਰੀ। ਯਾਨੀ ਤੁਸੀਂ ਇਹ ਦੇਖੋ ਸਾਡੇ ਟੀਚਰਸ ਦਾ ਵੀ ਜੋ ਮੈਂਟੈਲਿਟੀ ਹੈ ਉਹ, ਕਿਉਂਕਿ ਪੁਰਾਣੀ, ਇਹਦੇ 'ਚ ਉਹਨਾਂ ਦਾ ਕਸੂਰ ਨਹੀਂ, ਕਿਉਂਕਿ ਕਦੀ ਸੋਚਿਆ ਹੀ ਨਹੀਂ ਸੀ। ਮੈਂ ਕਿਹਾ ਇਹ ਤਾਂ ਟੁੱਟ ਜੂਗੀ, 6 ਮਹੀਨੇ 'ਚ ਗਿਰ ਜੂਗੀ, 3 ਫੁੱਟ ਹੈ, ਇਹਦਾ ਫਾਇਦਾ ਕੀ ਹੈ? ਤਾਂ ਸਿਰਫ ਨਾਮ ਦੀ ਦੀਵਾਰ ਹੈ, ਤੁਸੀਂ ਭੇਜੋ। ਉਹ ਆਈ ਫਿਰ ਉੱਥੇ, ਇਸ ਤਰੀਕੇ ਨਾਲ ਉਹਨਾਂ ਨੂੰ ਯਕੀਨ ਹੀ ਨਹੀਂ ਹੁੰਦਾ। ਜੇ ਬਾਥਰੂਮ ਖਸਤਾ ਹਾਲਤ 'ਚ ਹੈ, ਮੈਂ ਪੁੱਛਿਆ ਬਾਥਰੂਮ ਠੀਕ ਹੈ? ਹਾਂਜੀ। ਮੈਂ ਕਿਹਾ ਦਿਖਾਓ। ਜਦੋਂ ਜਾ ਕੇ ਦੇਖਿਆ ਤਾਂ ਨਾ ਤੁਸੀਂ, ਨਾ ਮੈਂ, ਨਾ ਕੋਈ ਵੀ ਆਦਮੀ ਉੱਥੇ ਜਿਹੜਾ ਹੈ ਉਹਨੂੰ ਯੂਜ਼ ਕਰ ਸਕੇ। ਪਤਾ ਨਹੀਂ ਕੀ ਇਸ ਕਰਕੇ ਹੁਣ ਅਸੀਂ DO ਸਾਹਿਬਾਨਾਂ ਨੂੰ ਕਿਹਾ ਵੀ ਤੁਹਾਡਾ ਸਰਟੀਫਿਕੇਟ ਲੈਣਾ ਮੈਂ, ਕਿ ਅਗਰ ਫਿਰੋਜ਼ਪੁਰ ਦੇ ਵਿੱਚ ਤੁਸੀਂ ਸਰਟੀਫਾਈ ਕਰਕੇ ਦੇ ਰਹੇ ਹੋ ਕਿ ਕਿਸੇ ਸਕੂਲ ਦੇ ਵਿੱਚ ਹੁਣ 4 ਦੀਵਾਰੀ ਦੀ ਡਿਮਾਂਡ ਨਹੀਂ, ਬਿਕੋਜ਼ ਮੈਨੂੰ ਆਪਣੇ ਮੁੱਖ ਮੰਤਰੀ ਸਾਹਿਬ ਨੂੰ ਰਿਪੋਰਟ ਕਰਨੀ ਹੈ। ਤੁਸੀਂ ਮੈਨੂੰ ਪੁੱਛੋਗੇ, ਲੋਕ ਮੈਨੂੰ ਪੁੱਛਣਗੇ, ਮੈਂ ਕਹਿ ਦੇਵਾਂ ਕਿ ਹਾਂ ਹੋ ਗਿਆ, ਕੱਲ੍ਹ ਜਾ ਕੇ ਕੋਈ ਕਵੇ ਜੀ ਇਹ ਸਕੂਲ। ਸੋ ਅਸੀਂ ਉਸ ਤੋਂ ਬਾਅਦ ਹੁਣ ਇੰਨੀ ਡਿਮਾਂਡ ਵਧੀ ਅਤੇ ਚੰਗੀ ਗੱਲ ਹੈ, ਅਸੀਂ ਉਸ ਦੇ ਉੱਤੇ ਜ਼ੋਰ ਦੇ ਰਹੇ ਹਾਂ। ਸੋ ਬਾਏ ਫੈਬਰੀ ਕੋਈ ਵੀ ਏਦਾਂ ਦਾ ਬੱਚਾ ਤੁਹਾਨੂੰ ਪੰਜਾਬ 'ਚ ਨਹੀਂ ਮਿਲੂਗਾ ਜੋ ਥੱਲੇ ਬੈਠੇ। ਚਲੋ ਇੱਕ ਇੰਟਰਸਟਿੰਗ, ਮੈਂ ਪੰਕਜ ਵੀ ਇੱਕ ਸੈਕਿੰਡ ਤੁਹਾਨੂੰ ਐਡ ਕਰ ਦੇਵਾਂ। ਮੈਂ 1 ਲੱਖ ਡੈਸਕ ਕਿਹਾ ਜੀ ਗੌਰਵ, 1 ਡੈਸਕ ਉੱਤੇ 2 ਬੱਚੇ ਬੈਠਦੇ ਨੇ। 2 ਲੱਖ ਬੱਚੇ ਹੋ ਗਏ, 2 ਲੱਖ ਬੱਚੇ ਹੋ ਗਏ, ਤਕਰੀਬਨ 28 ਲੱਖ ਬੱਚੇ ਹੁੰਦੇ ਆ। ਤੁਸੀਂ ਇਹ ਮੰਨੋ 10% ਬੱਚੇ ਸਾਡੇ ਜ਼ਮੀਨ ਤੇ ਬੈਠਦੇ ਸੀ। ਇਹ ਕੋਈ ਛੋਟਾ ਅੰਕੜਾ ਨਹੀਂ ਹੈ। ਬਿਲਕੁਲ, ਡੈਫੀਨੇਟਲੀ ਮੈਂ ਇਸ ਕਰਕੇ ਮੈਂਸ਼ਨ ਕਰ ਰਿਹਾ ਕਿ ਤੁਸੀਂ ਬਹੁਤ ਇੰਪੋਰਟੈਂਟ ਗੱਲ ਕਹੀ ਕਿ ਫਰਜ਼ ਕਰ ਲਓ ਕਿ ਤੁਸੀਂ ਇਸ ਟਾਈਮ ਇਸ ਪ੍ਰੋਗਰਾਮ ਨੂੰ ਬੈਠ ਕੇ ਸੁਣ ਰਹੇ ਹੋ ਸਕਦਾ ਕਿ ਕੋਈ ਪਠਾਨਕੋਟ 'ਚ ਹੋਵੇ, ਹੋ ਸਕਦਾ ਕੋਈ ਤਰਨ ਤਾਰਨ 'ਚ ਹੋਵੇ, ਮੁਕਤਸਰ ਸਾਹਿਬ 'ਚ ਹੋਵੇ, ਤਾਂ ਜੇਕਰ ਤੁਹਾਡੇ ਸਕੂਲ ਦੇ ਵਿੱਚ ਤੁਹਾਡੇ ਬੱਚੇ ਉੱਥੇ ਪੜ੍ਹਨ ਜਾਂਦੇ ਹੋਣਗੇ, ਉੱਥੇ ਜੇ ਸਕੂਲ ਦੇ ਵਿੱਚ ਤੁਹਾਨੂੰ ਲੱਗਦਾ ਕਿ ਕੋਈ ਸਹੂਲਤ ਨਹੀਂ ਹੈ, ਜਿਵੇਂ ਡੈਸਕ ਨਹੀਂ ਹੈ ਜਾਂ ਫਿਰ ਤੁਹਾਨੂੰ ਲੱਗਦਾ ਕਿ ਵਾਸ਼ਰੂਮ ਵਧੀਆ ਨਹੀਂ ਹੈਗੇ, ਇੱਕ ਵਾਰ ਜਾ ਕੇ ਜ਼ਰੂਰ ਦੇਖਿਓ, ਤਾਂ ਅੱਜ ਦੀ ਇਸ ਇੰਟਰਵਿਊ ਦੇ ਵਿੱਚੋਂ ਪਹਿਲੀ ਖਬਰ ਜ਼ਰੂਰ ਮਿਲ ਰਹੀ ਹੈ ਕਿ ਤੁਸੀਂ ਜਾ ਕੇ ਪ੍ਰਿੰਸੀਪਲ ਸਾਹਿਬ ਨੂੰ ਮਿਲੋ ਕਿ ਮੈਂ ਸਿੱਖਿਆ ਮੰਤਰੀ ਨੂੰ ਹੁਣੇ ਹੁਣੇ ਸੁਣ ਕੇ ਆਇਆ ਕਿ ਤੁਸੀਂ ਉਹਨਾਂ ਨੂੰ ਰਿਕੁਆਇਰਮੈਂਟ ਭੇਜੋ। ਇਹ ਬਹੁਤ ਇੰਪੋਰਟੈਂਟ ਹੈ ਕਿ ਜਦੋਂ ਮੰਗਿਆ ਨਹੀਂ ਜਾਏਗਾ ਤਾਂ ਫਿਰ ਮਿਲੇਗਾ ਕਿ? ਬਿਲਕੁਲ ਜੀ, ਮੈਂ ਆਪਣੇ ਸਾਰੇ MLA ਸਾਹਿਬਾਨਾਂ ਨੂੰ
ਦਸੰਬਰ ਮਹੀਨੇ ਦੇ ਵਿੱਚ ਇੱਕ ਰਿਪੋਰਟ ਭੇਜੀ ਜੀ ਕਿ ਤੁਹਾਡੇ ਇਸ ਹਲਕੇ ਦੇ ਵਿੱਚ ਸਾਡੇ ਮਹਿਕਮੇ ਵੱਲੋਂ ਇੰਨੇ ਫੰਡ ਭੇਜੇ ਗਏ ਆ ਤੇ ਉਹ ਸਕੂਲ ਵਾਈਜ਼ ਹੈ ਜਿਹੜੀ ਪੁਸਤਕ ਮੈਂ ਤੁਹਾਨੂੰ ਪਿਛਲੀ ਵਾਰੀ ਦਿਖਾਈ ਬਿਲਕੁਲ ਡੈਫੀਨੇਟਲੀ ਉਹ ਹਲਕਾ ਵਾਈਜ਼ ਭੇਜੀ ਨਾਲ ਉਹਦੇ ਵਿੱਚ ਇਹ ਲਾਇਆ ਕਿ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਰਹਿਨੁਮਾਈ ਹੇਠ ਇਹ ਕੰਮ ਹੋ ਰਹੇ ਆ ਇਹ ਤਾਂ ਅਸੀਂ ਕਰਤੇ ਹੁਣ ਤੁਸੀਂ ਦੱਸੋ ਜੇ ਤੁਹਾਡੇ ਵੱਲੋਂ ਵੀ ਰਹਿੰਦੇ ਆ ਤਾਂ ਅਸੀਂ ਆਪਣੇ MLA ਸਾਹਿਬ ਤੇ ਬਹੁਤ ਸਾਰੇ MLA ਸਾਹਿਬਾਂ ਬਹੁਤ ਮਿਹਨਤ ਕਰ ਰਹੇ ਨੇ ਇਸ ਮਹਿਕਮੇ ਦੇ ਉੱਤੇ ਤੇ ਉਹਨਾਂ ਦੇ ਸਾਥ ਨਾਲ ਹੀ ਅਸੀਂ ਅੱਜ ਜੇਕਰ ਮੈਂ ਸੜਕ ਤੇ ਕਿਤੇ ਵੀ ਜਾਂਦਾ ਆਮ ਲੋਕਾਂ ਚ ਜੇ ਵਿਚਰਦਾ ਤਾਂ ਲੋਕ ਇਹ ਗੱਲ ਕਹਿੰਦੇ ਕਿ ਨਹੀਂ ਜੀ ਕੰਮ ਤਾਂ ਹੋ ਰਿਹਾ ਦਿਸ ਰਿਹਾ ਮੈਂ ਇੱਕ ਹੋਰ ਗੌਰਵ ਆਪ ਜੀ ਨੂੰ ਕੋਈ ਚੈਲੰਜ ਨਹੀਂ ਕਹੂੰਗਾ ਕਿਉਂਕਿ ਇਹ ਕੋਈ ਚੈਲੰਜ ਵਾਲਾ ਕੰਮ ਨਹੀਂ ਸੀ ਇਹ ਸਾਡੀ ਡਿਊਟੀ ਹੈ ਜੀ ਇਹ ਪੰਜਾਬ ਨੇ ਮੌਕਾ ਦਿੱਤਾ ਗੁਰੂ ਸਾਹਿਬ ਨੇ ਇਹ ਮੌਕਾ ਦਿੱਤਾ ਤਾਂ ਸਾਡਾ ਇਹ ਫਰਜ਼ ਬਣਦਾ ਕਿਉਂਕਿ ਕਰਮ ਹੀ ਧਰਮ ਹੈ ਤੇ ਅੱਜ ਤੁਸੀਂ ਇਸ ਵਕਤ ਇੱਥੇ ਆਪਾਂ ਬੈਠੇ ਹਾਂ ਕਿਸੇ ਵੀ ਪੰਜਾਬ ਦੀ ਕਿਸੇ ਵੀ ਦਿਸ਼ਾ ਵੱਲ ਚਲੇ ਜਾਓ ਡੇਰਾ ਬੱਸੀ ਚਲੇ ਜਾਓ ਪਟਿਆਲੇ ਵੱਲ ਚਲੇ ਜਾਓ ਫਤਿਹਗੜ੍ਹ ਸਾਹਿਬ ਵੱਲ ਚਲੇ ਜਾਓ ਲੁਧਿਆਣੇ ਵੱਲ ਚਲੇ ਜਾਓ ਜਲੰਧਰ ਰੋਪੜ ਅੰਮ੍ਰਿਤਸਰ ਕਿਸੇ ਵੀ ਦਿਸ਼ਾ ਵੱਲ ਚਲੇ ਜਾਓ ਠੀਕ ਹੈ ਕੋਈ ਤੁਸੀਂ 20 ਸਕੂਲ ਐਨੀ 20 ਗਵਰਨਮੈਂਟ ਸਕੂਲ ਕੋਈ ਵੀ 20 ਸਰਕਾਰੀ ਸਕੂਲਾਂ 'ਚ ਤੁਸੀਂ ਜਾਣਾ ਤੁਹਾਨੂੰ 20 ਦੇ ਵਿੱਚੋਂ 18 ਦੇ ਵਿੱਚ ਕੰਮ ਹੁੰਦਾ ਮਿਲੂਗਾ ਕੰਸਟਰਕਸ਼ਨ ਕਿਤੇ ਕੋਈ ਕਮਰਾ ਬਣ ਰਿਹਾ ਕਿਤੇ ਬਾਥਰੂਮ ਬਣ ਰਿਹਾ ਕਿਤੇ ਚਾਰ ਦੁਆਰੀ ਬਣ ਮੰਤਰੀ ਜੀ ਕਿਉਂਕਿ 20 ਦੇ ਵਿੱਚੋਂ ਮੈਂ 18 ਕਹਿ ਰਿਹਾ ਤੇ ਉਹ ਵੀ ਤੁਹਾਨੂੰ ਕਹਿ ਰਿਹਾ ਕਿ ਕਿਸੇ ਵੀ ਚਲੇ ਜਾਓ ਹਾਂ ਹੁਣ ਉੱਥੇ ਬਹੁਤ ਜਗ੍ਹਾ ਇੱਦਾਂ ਦੇ ਨੇ ਜੀ ਚੈਲੰਜਸ ਨੇ ਮੈਂ ਤੁਹਾਨੂੰ ਦੱਸ ਦਿੰਦਾ ਜਿਨ੍ਹਾਂ ਦੇ ਉੱਤੇ ਅਸੀਂ ਤੇ ਇਹਨੂੰ ਦੂਰ ਕਰਾਂਗੇ ਗੁਰੂ ਸਾਹਿਬ ਕਿਰਪਾ ਕਰਨ ਇਹਨੂੰ ਦੂਰ ਕਰਾਂਗੇ ਕੁਛ ਜਗ੍ਹਾ ਚੈਲੰਜ ਹੈ ਕਿ ਤੁਹਾਡੇ ਕੋਲ ਜ਼ਮੀਨ ਹੀ ਹੈ ਨਹੀਂ ਮੋਹਾਲੀ ਦੇ ਵਿੱਚ ਹੈ ਕਿ ਤੁਸੀਂ ਉੱਥੇ ਕਮਰਿਆਂ ਦੀ ਘਾਟ ਹੈ ਇੱਕ ਕਲਾਸ ਦੇ ਵਿੱਚ 100 ਬੱਚਾ ਬੈਠਾ ਹੁਣ ਮੈਂ ਕਮਰਾ ਬਣਾਉਣਾ ਚਾਹੁੰਦਾ ਪਰ ਮੇਰੇ ਕੋਲ ਲੈਂਡ ਹੀ ਹੈ ਨਹੀਂ ਆਲਰੇਡੀ ਉਹ 3 ਮੰਜ਼ਿਲਾ ਸਕੂਲ ਹੋ ਚੁੱਕਿਆ ਠੀਕ ਹੈ ਨਾ ਹੁਣ ਮੈਂ ਬਣਾਵਾਂ ਕਿੱਥੇ ਏਦਾਂ ਦੇ ਕੁਛ ਸਕੂਲ ਹੈ ਜਿੱਥੇ ਰਹਿ ਜਾਣਗੇ ਪੰਜਾਬ ਦੇ ਵਿੱਚ 100 ਏਦਾਂ ਦਾ ਸਕੂਲ ਹੈ ਜੋ ਡਬਲ ਸ਼ਿਫਟ ਚੱਲਦਾ ਜਿੱਥੇ ਬੱਚੇ ਬਹੁਤ ਜ਼ਿਆਦਾ ਅਸੀਂ ਸਾਡਾ ਟਾਰਗੇਟ ਹੈ ਅਸੀਂ ਅਗਲੇ 2 ਸਾਲਾਂ ਦੇ ਵਿੱਚ ਪੰਜਾਬ 'ਚ ਕੋਈ ਡਬਲ ਸ਼ਿਫਟ ਸਕੂਲ ਰਹਿਣ ਨਹੀਂ ਦੇਣਾ ਉਹਨਾਂ ਨਾਲ ਕੀ ਹੈ ਨਾ ਜੀ ਬਹੁਤ ਬੱਚਿਆਂ ਦੀ ਪੜ੍ਹਾਈ ਦਾ ਨੁਕਸਾਨ ਹੁੰਦਾ ਕੁਛ ਬੱਚੇ ਸਵੇਰੇ ਆਉਂਦੇ ਆ ਕੁਛ ਬੱਚੇ ਸ਼ਾਮ ਤੱਕ ਪੜ੍ਹਦੇ ਆ ਸੋ ਉਹ ਹੀ ਨੁਕਸਾਨ ਹੈ ਤੀਜਾ ਪੰਜਾਬ ਦੇ ਵਿੱਚ ਏਦਾਂ ਦੇ 98 ਸਕੂਲ ਹੈ 98 ਸਕੂਲ ਹੈ ਜੋ ਕਿਸੇ ਨਾ ਕਿਸੇ ਧਾਰਮਿਕ ਸਥਾਨ ਤੇ ਚੱਲ ਰਹੇ ਆ ਗੁਰੂ ਘਰ 'ਚ ਹੋ ਸਕਦਾ ਚੱਲਦੇ ਆ ਕਿਤੇ ਮੰਦਿਰ 'ਚ ਚੱਲ ਰਹੇ ਆ ਕਿਸੇ ਧਰਮਸ਼ਾਲਾ ਚੱਲ ਰਹੇ ਉਹਨਾਂ ਵਿੱਚੋਂ ਜ਼ਿਆਦਾ ਸਕੂਲ ਉਹ ਹੈ ਜਿਨ੍ਹਾਂ ਦੀ ਕੋਈ ਸਿਵਲ ਲਿਟੀਗੇਸ਼ਨ ਹੈ ਜ਼ਮੀਨ ਦਾ ਕੋਈ ਰੌਲਾ ਜਾਂ ਜ਼ਮੀਨ ਹੈ ਹੀ ਨਹੀਂ ਤਾਂ ਅਸੀਂ ਉਹ ਡਿਪਟੀ ਕਮਿਸ਼ਨਰਸ ਦੇ ਥਰੂ ਕਿਤੋਂ ਨਾ ਕਿਤੋਂ ਜ਼ਮੀਨ ਲੱਭ ਕੇ ਪਰਸਨਲੀ ਅਗਰ ਲੈਣੀ ਪਵੇ ਕੁਛ ਵੀ ਤਾਂ ਉਹ ਵੀ ਸਾਡਾ ਟਾਰਗੇਟ ਅਗਲੇ 2-3 ਸਾਲਾਂ 'ਚ ਅਸੀਂ ਉਹ ਸਕੂਲ ਤੁਸੀਂ ਇੱਕ ਮੈਨੂੰ ਲੱਗਦਾ ਖਬਰ ਦਿੱਤੀ ਹੈ ਪੰਕਜ ਸਵਾਲ ਲੈ ਕੇ ਆ ਰਹੇ ਨੇ ਮੈਂ ਇੱਕ ਵਾਰ ਦੁਬਾਰਾ ਕਲੀਅਰ ਕਰਨਾ ਚਾਹ ਰਿਹਾ ਕਿ ਜਿਹੜੇ ਡਬਲ ਸ਼ਿਫਟ ਸਕੂਲ ਨੇ ਤੁਹਾਡਾ ਟਾਰਗੇਟ ਅਗਲੇ 1 ਸਾਲ 'ਚ 2 ਸਾਲ 'ਚ ਅਗਲੇ 2 ਸਾਲਾਂ ਦੇ ਵਿੱਚ ਅਸੀਂ ਨੂੰ ਮੈਂ ਫਿਰ ਇਹ ਕਹਾਂਗਾ ਜਿਵੇਂ ਉਹ 100 ਦੇ ਆਸ-ਪਾਸ ਹੈ ਸਕੂਲ ਠੀਕ ਹੈ ਜਿੱਥੇ ਜਿੱਥੇ ਸਾਨੂੰ ਲੈਂਡ ਤੇ ਜਗ੍ਹਾ ਮਿਲ ਰਹੀ ਹੈ ਉਹ ਤਾਂ ਅਸੀਂ ਅਗਲੇ 2 ਸਾਲਾਂ 'ਚ ਪੱਕਾ ਕਰ ਦਾਂਗੇ ਉੱਥੇ ਤਾਂ ਕੋਈ ਇਸ਼ੂ ਹੀ ਨਹੀਂ ਕਿ ਉੱਥੇ ਸਾਨੂੰ ਪੈਸਾ ਚਾਹੀਦਾ ਤੇ ਉਹ ਕੰਸਟਰਕਸ਼ਨ ਹੋ ਜਾਊਗੀ ਠੀਕ ਹੈ ਕਿਤੇ ਉਹ ਸਕੂਲ ਹੈ ਜਿੱਥੇ ਜਗ੍ਹਾ ਨਹੀਂ ਹੈ ਜਿੱਥੇ ਤੁਸੀਂ ਨਵੇਂ ਇਨਫਰਾਸਟ੍ਰਕਚਰ ਐਡ ਨਹੀਂ ਕਰ ਸਕਦੇ ਉਹਦੇ ਲਈ ਤੁਹਾਨੂੰ ਕੋਈ ਨਾ ਕੋਈ ਤਾਂ ਅਸੀਂ ਉਹਦੇ ਲਈ ਜਿੰਨੇ ਵੀ ਜਿਵੇਂ ਮਾਨਸੇ ਦਾ ਇੱਕ ਸਕੂਲ ਹੈ ਉਹਦੇ ਵਿੱਚ ਹੁਣ ਅਸੀਂ ਆਈਡੈਂਟੀਫਾਈ ਕੀਤਾ ਕਿ ਮੰਡੀ ਬੋਰਡ ਦੀ ਇੱਕ ਜਗ੍ਹਾ ਪਈ ਹੈ ਠੀਕ ਹੈ ਅਸੀਂ ਮੰਡੀ ਬੋਰਡ ਨੂੰ ਕਹਿ ਰਹੇ ਸਾਨੂੰ ਜਗ੍ਹਾ ਦਿਓ ਅਸੀਂ ਸਕੂਲ ਬਣਾਵਾਂਗੇ ਇੱਦਾਂ ਹੀ ਹੁਸ਼ਿਆਰਪੁਰ ਦੇ ਵਿੱਚ ਇੱਕ ਸਾਡਾ ਸਕੂਲ ਸੀਗਾ ਉਹ ਕਿਸੇ ਧਾਰਮਿਕ ਸੰਸਥਾ ਨਾਲ ਗੱਲ ਹੋਈ ਕੋਈ ਡੇਰਾ ਉਹ ਕਹਿੰਦਾ ਜੀ ਸਾਨੂੰ ਇਹ ਜਗ੍ਹਾ ਦੇ ਦਿਓ ਚਲੋ ਡੇਰਾ ਨਾਲ ਲੱਗਦਾ ਅਸੀਂ ਤੁਹਾਨੂੰ ਸਾਹਮਣੇ ਖੁੱਲੀ ਜਗ੍ਹਾ ਲੈ ਦਿੰਦੇ ਹਾਂ ਅਸੀਂ ਜਾਨੀ ਇੱਦਾਂ ਦੇ ਜਿੱਥੇ ਜਿੱਥੇ ਵੀ ਆ ਕੁਛ ਕਰ ਸਕਦੇ ਹਾਂ ਮੋਗੇ ਦਾ ਇੱਕ ਸਕੂਲ ਹੈ ਧੂਰੀ ਦਾ ਇੱਕ ਸਕੂਲ ਹੈ ਜਿਹਦੀ ਲਿਟੀਗੇਸ਼ਨ ਚੱਲ ਰਹੀ ਹੈ ਬਿਲਕੁਲ ਉਹ ਕਿਉਂਕਿ ਉੱਥੇ ਜ਼ਮੀਨ ਹੀ ਹੈ ਨਹੀਂ
ਹੁਣ ਮੇਰੇ ਹਲਕੇ ਦਾ, ਮੇਰੇ ਹਲਕੇ ਦੇ ਵਿੱਚ ਨੰਗਲ ਦੇ ਵਿੱਚ ਇੱਕ ਸਕੂਲ ਹੈ ਰੇਲਵੇ ਰੋਡ ਦੇ ਉੱਤੇ, ਉਹ ਇਸ ਵਕਤ ਇੱਕ ਧਰਮਸ਼ਾਲਾ ਚੱਲ ਰਿਹਾ। ਸੋ ਅਸੀਂ ਹੁਣ ਉਹ ਇੱਕ ਲੈਂਡ ਆਈਡੈਂਟੀਫਾਈ ਕੀਤੀ ਹੈ ਇਰੀਗੇਸ਼ਨ ਡਿਪਾਰਟਮੈਂਟ ਦੀ, ਅਤੇ ਅਸੀਂ ਜਿਹੜੀ ਵੀ ਕਲੋਜ਼ੈਸਟ ਕਿਉਂਕਿ ਜਿਹੜੇ ਇਹ ਸਾਰੇ ਪ੍ਰਾਇਮਰੀ ਸਕੂਲ ਜ਼ਿਆਦਾ ਨੇ, ਪ੍ਰਾਇਮਰੀ ਸਕੂਲ ਦੀ ਇਹ ਮਜਬੂਰੀ ਹੁੰਦੀ ਹੈ ਕਿ ਤੁਸਨੂੰ ਉਸੀ ਦਾਇਰੇ ਦੇ ਵਿੱਚ ਬਣਾਉਣਾ ਪਊਗਾ। ਇਹ ਨਹੀਂ ਕਿ ਤੁਸੀਂ ਸ਼ਹਿਰ ਤੋਂ 5 ਕਿਲੋਮੀਟਰ, ਫਿਰ ਤਾਂ ਬਾਕੀ ਸਕੂਲ ਹੈ ਹੀ ਹੈ, ਛੋਟੇ ਬੱਚਿਆਂ ਦਾ ਸਕੂਲ ਹੈ, ਉਸ ਪਿੰਡ ਦੇ ਪ੍ਰੋਕਸੀਮਿਟੀ ਦੇ ਵਿੱਚ 100, 200, 400, 500 ਮੀਟਰ ਚ ਹੀ ਤੁਹਾਨੂੰ ਕੋਈ ਜਗ੍ਹਾ ਲੱਭਣੀ ਪੈਣੀ ਹੈ। ਇੱਕ ਮੰਤਰੀ ਜੀ, ਕਿਉਂਕਿ ਠੰਡ ਬਹੁਤ ਜ਼ਿਆਦਾ ਵੈ, ਔਰ ਅੱਜ ਜਿਹੜੀ ਆਪਣੀ ਇੰਟਰਵਿਊ ਹੋ ਰਹੀ ਹੈ, ਇਹ ਸਾਡੇ ਨਾਲ ਨਾਲ ਜਿਹੜੇ ਸਟੂਡੈਂਟਸ ਨੇ ਜਾਂ ਮਾਪੇ ਨੇ, ਉਹਨਾਂ ਦੇ ਸਵਾਲ ਨੇ, ਉਹ ਜਾਣਨਾ ਚਾਹੁੰਦੇ ਨੇ। ਉਹ ਕਹਿੰਦੇ ਕਿ ਜਿਹੜੀਆਂ ਤੁਸੀਂ ਛੁੱਟੀਆਂ ਦਾ ਐਲਾਨ ਕੀਤਾ, ਉਹ ਵੱਡੀ ਕਲਾਸ ਦੀਆਂ ਛੁੱਟੀਆਂ ਦਾ ਐਲਾਨ ਕਿਉਂ ਨਹੀਂ ਕੀਤਾ? ਤੁਹਾਡੀ ਸੋਸ਼ਲ ਮੀਡੀਆ ਵੀ ਭਰੀ ਪਈ ਹੈ, ਤੁਹਾਡੇ ਤੋਂ ਨਾਰਾਜ਼ ਵੀ ਸੀਗੇ, ਔਰ ਕੋਈ ਟੀਚਰ ਤਾਂ ਤੁਹਾਨੂੰ ਲਾਂਭਾ ਵੀ ਦੇ ਰਹੇ ਸੀਗੇ, ਕਹਿ ਰਹੇ ਸੀਗੇ ਕਿ ਟੀਚਰਾਂ ਨੂੰ ਠੰਡ ਨਹੀਂ ਲੱਗਦੀ, ਕਿ ਇਕੱਲੇ ਬੱਚਿਆਂ ਨੂੰ ਠੰਡ ਲੱਗਦੀ ਹੈ, ਟੀਚਰਾਂ ਨੂੰ ਕਿਉਂ ਸਕੂਲੇ ਆਉਣਾ ਪੈ ਰਿਹਾ? ਦੇਖੋ, ਇਹਦੇ ਤੇ ਪੰਕਜ ਤੁਸੀਂ ਵੀ ਬਚਪਨ ਹੰਡਾਇਆ, ਮੈਂ ਵੀ ਬਚਪਨ ਹੰਡਾਇਆ, ਹੈ ਨਾ, ਤੇ ਅਸੀਂ ਵੀ ਜਦੋਂ ਸਕੂਲ 'ਚ ਹੁੰਦੇ ਸੀ, ਤੁਸੀਂ ਵੀ ਜਦੋਂ ਸਕੂਲ 'ਚ ਹੁੰਦੇ ਸੀ, ਤਾਂ ਉਸ ਵਕਤ ਬੱਚਾ ਇੰਨਾ ਮਾਸੂਮ ਹੁੰਦਾ, ਈਵਨ ਕਾਲਜ ਲਾਈਫ ਤੱਕ ਵੀ ਇੱਕ ਸਟੂਡੈਂਟ ਇੰਨਾ ਮਾਸੂਮ ਹੁੰਦਾ, ਉਹਦੇ ਲਈ ਦੁਨੀਆਂ ਦੀ ਸਭ ਤੋਂ ਵੱਡੀ ਖੁਸ਼ੀ ਕੀ ਹੁੰਦੀ ਹੈ? ਛੁੱਟੀ ਹੋ ਜਾਵੇ। ਮੈਨੂੰ ਲੱਗਦਾ ਤੁਸੀਂ ਕਿਤੇ ਜਾਂਦੇ ਵੀ ਹੋ, ਬੱਚੇ ਕਹਿ ਰਹੇ ਕਿ ਛੁੱਟੀਆਂ। ਮੈਂ ਤੁਹਾਨੂੰ ਇਹ ਬੱਚਿਆਂ ਦੀ ਮਾਸੂਮ ਡਿਮਾਂਡ ਹੈ, ਪਰ ਦੇਖੋ ਸਾਨੂੰ ਇਹ ਵੀ ਦੇਖਣਾ ਪੈਣਾ ਕਿ ਅਸੀਂ ਜਿਹੜੀ ਸਟੱਡੀ ਹੈ, ਦੁਨੀਆਂ ਦੀ ਸਟੱਡੀ ਹੈ, ਉਹ ਇਹ ਕਹਿੰਦੀ ਹੈ ਕਿ ਇੱਕ ਸਾਲ ਦੇ ਵਿੱਚ 230 ਦਿਨ ਅਕੈਡਮਿਕ ਲੱਗਣਾ ਬਹੁਤ ਜ਼ਰੂਰੀ ਹੈ, ਮਿਨੀਮਮ 365 ਦਿਨਾਂ ਦੇ ਵਿੱਚੋਂ 230 ਦਿਨ ਲੱਗਣਾ ਬਹੁਤ ਜ਼ਰੂਰੀ ਹੈ। ਅਸੀਂ ਇਸ ਸਾਲ 200 ਦਿਨ ਵੀ ਕੰਪਲੀਟ ਨਹੀਂ ਕਰ ਰਹੇ, ਫਿਰ ਇਸ ਸਾਲ ਪੰਜਾਬ ਦੇ ਵਿੱਚ ਹੜ੍ਹ ਵੀ ਆਏ ਸੀ, ਸਾਡੇ ਤਕਰੀਬਨ 13-14 ਜ਼ਿਲ੍ਹੇ ਬਹੁਤ ਜ਼ਿਆਦਾ ਹੜ੍ਹਾਂ ਨਾਲ ਪ੍ਰਭਾਵਿਤ ਰਹੇ, ਆਪਾਂ ਨੂੰ ਉਦੋਂ ਵੀ ਛੁੱਟੀਆਂ ਕਰਨੀਆਂ ਪਈਆਂ ਸੀ, ਇੱਕ ਬਹੁਤ ਵੱਡਾ ਇਸ ਕਰਕੇ ਹੁਣ ਹਾਰਸ਼ ਵੈਦਰ ਹੈ ਮੰਨਿਆ, ਬਟ ਅਸੀਂ ਜਿਹੜੀ ਡੇਲੀ ਲਾਈਫ ਉਹ ਨਹੀਂ ਰੁਕ ਸਕਦੀ, ਠੀਕ ਹੈ ਨਾ। ਹੁਣ ਟੀਚਰਸ ਵੀ ਇਨਸਾਨ, ਇੱਧਰ ਤੁਸੀਂ ਜਰਨਲਿਸਟ ਵੀ ਕਹਿਣਗੇ, ਜਰਨਲਿਸਟ ਵੀ ਤਾਂ ਉਹਨਾਂ ਨੂੰ ਵੀ ਉਹ ਵੀ ਇਨਸਾਨ ਹੈ, ਠੰਡ ਲੱਗਦੀ ਹੈ, ਸਾਰੇ ਕੰਮ ਕਰਨ ਵਾਲੇ, ਸਾਰੇ ਸਰਕਾਰੀ, ਲਾਈਫ ਵਿਲ ਕਮ ਟੂ ਅ ਸਟੋਪ, ਸਾਰੇ ਸਰਕਾਰੀ ਮੁਲਾਜ਼ਮ ਕਹਿਣਗੇ ਰੁਕ ਜਾਣ, ਪ੍ਰਾਈਵੇਟ ਮੁਲਾਜ਼ਮ ਕਹਿਣਗੇ ਬੈਂਕ ਬੰਦ, ਤਾਂ ਸਿਸਟਮ ਰੁਕ ਜੂਗਾ। ਦੁਨੀਆਂ ਦੇ ਵਿੱਚ ਬਹੁਤ ਸਾਰੇ ਇੱਦਾਂ ਦੇ ਮੁਲਕ ਨੇ ਜਿੱਥੇ ਟੈਂਪਰੇਚਰ ਰਹਿੰਦਾ ਹੀ ਮਾਈਨਸ 'ਚ, ਹੁਣ ਪੰਜਾਬੀ ਸਾਰੇ ਕੈਨੇਡਾ ਜਾਣਗੇ, ਉੱਥੇ ਮਾਈਨਸ 'ਚ ਹੀ ਹੁੰਦਾ, ਪਰ ਸਿਸਟਮ ਤਾਂ ਉੱਥੇ ਵੀ ਚੱਲਦਾ। ਸੋ ਦੋਸਤ, ਇਹ ਇਸ ਕਰਕੇ ਜਿਹੜੇ ਛੋਟੇ ਬੱਚੇ ਹੈ ਉਹਨਾਂ ਨੂੰ ਦੇਖਣ ਲਈ, ਕਿਉਂਕਿ ਉਹ ਜ਼ਿਆਦਾ ਠੰਡ ਦੇ, ਬਜ਼ੁਰਗਾਂ ਅਤੇ ਬੱਚਿਆਂ ਨੂੰ ਠੰਡ ਜ਼ਿਆਦਾ ਪ੍ਰਭਾਵਿਤ ਕਰਦੀ ਹੈ, ਇਸ ਕਰਕੇ ਉਹਨਾਂ ਨੂੰ ਦੇਖਦੇ ਹੋਏ ਅਸੀਂ ਛੁੱਟੀਆਂ ਹੋਰ ਵਧਾ ਦਿੱਤੀਆਂ। ਸਭ ਦੇ ਲਈ ਵੀ ਵਧਾਈਆਂ ਸੀ 14 ਤਰੀਕ ਤੱਕ, ਪਰ ਇੱਕ ਹਫ਼ਤਾ ਹੋਰ ਛੋਟੇ ਬੱਚਿਆਂ ਦੇ ਲਈ ਵਧਾ ਦਿੱਤੀਆਂ ਨੇ, ਅਤੇ ਬਾਕੀਆਂ ਦੇ ਇਸ ਵਾਰੀ ਇੱਕ ਹੋਰ ਵੀ ਚੁਣੌਤੀ ਇਹ ਸੀ ਕਿ ਇਸ ਵਾਰੀ ਜਿਹੜੇ ਇਮਤਿਹਾਨ ਹੈ, ਮੈਂ ਉਸੇ ਤੇ ਆ ਰਿਹਾ ਸੀ, ਲੋਕ ਸਭਾ ਦੀਆਂ ਚੋਣਾਂ ਆ ਰਹੀਆਂ, ਇਸ ਵਾਰੀ ਜਿਹੜੇ ਇਮਤਿਹਾਨ ਹੈ ਉਹ ਐਡਵਾਂਸ ਹੈ, ਲੋਕ ਸਭਾ ਦੀਆਂ ਚੋਣਾਂ ਆ ਰਹੀਆਂ। ਤੁਸੀਂ ਇਹ ਦੇਖੋ, 10ਵੀਂ ਦੇ ਇਮਤਿਹਾਨ 6 ਮਾਰਚ ਨੂੰ ਖਤਮ ਹੋ ਜਾਣੇ ਆ, ਅੱਜ ਆਪਾਂ ਬੈਠੇ ਹਾਂ 16 ਜਨਵਰੀ 'ਚ, 16 ਜਨਵਰੀ ਹੈ, ਯਾਨੀ 6 ਮਾਰਚ ਨੂੰ ਤਾਂ ਇਮਤਿਹਾਨ ਖਤਮ ਹੋ ਜਾਣੇ ਆ, 12-13 ਫਰਵਰੀ ਨੂੰ ਪਹਿਲਾ ਪੇਪਰ ਹੈ, ਯਾਨੀ ਹੁਣ ਗਿਣਤੀ ਦੇ 20 ਦਿਨ ਰਹਿ ਗਏ, ਉਹਦੇ ਵਿੱਚ ਪ੍ਰੀ ਬੋਰਡ ਵੀ ਲੈਣੇ ਆ, ਬੱਚਿਆਂ ਦੀ ਤਿਆਰੀ ਵੀ ਕਰਾਉਣੀ ਹੈ, ਬੱਚਿਆਂ ਨੇ ਪੜ੍ਹਨਾ ਵੀ ਹੈ। ਕੋਈ ਖਾਸ ਵਜ੍ਹਾ ਕਿ ਇੰਨੇ ਅਰਲੀ ਐਗਜ਼ਾਮ? ਦੇਖੋ ਜੀ, ਹਰ ਵਾਰੀ ਜਦੋਂ ਲੋਕ ਸਭਾ ਇਲੈਕਸ਼ਨਸ ਹੁੰਦੇ ਆ, ਜੋ ਮੈਨੂੰ ਦੱਸਿਆ ਗਿਆ ਸਾਡਾ ਤਾਂ ਪਹਿਲੀ ਵਾਰੀ ਸੀ, ਤਾਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਸਾਰੇ ਬੋਰਡਸ ਨਾਲ ਮੀਟਿੰਗ ਕੀਤੀ ਜਾਂਦੀ ਹੈ, ਠੀਕ ਹੈ, ਉਹਨਾਂ ਨੂੰ ਕਿਹਾ ਜਾਂਦਾ ਕਿ ਐਡਵਾਂਸ ਕਰੋ, ਕਿਉਂਕਿ ਉਹਦੇ ਵਿੱਚ 2 ਕਾਰਨ ਹੈ, ਜੋ ਇੱਕ ਤਾਂ ਜਿੰਨੀ ਵੀ ਪੋਲਿੰਗ ਬੂਥ ਹੁੰਦੇ ਨੇ ਸਕੂਲਸ 'ਚ ਹੁੰਦੇ ਨੇ, ਅਤੇ ਸੈਕਿੰਡ ਆਪ ਜੀ ਨੂੰ ਪਤਾ ਹੀ ਹੈ ਕਿ ਇਲੈਕਸ਼ਨ ਮਸ਼ੀਨਰੀ ਦਾ ਪੂਰੇ ਦੇਸ਼ ਦੇ ਵਿੱਚ ਸਭ ਤੋਂ ਵੱਧ ਟੀਚਰਸ ਹੀ
ਜਿਹੜੇ ਆ ਉਹ ਬਣਦੇ ਆ BLOs ਤੇ ਸਭ ਇਸ ਕਰਕੇ ਟੀਚਰ ਰਹਿਣਗੇ ਜਿਹੜੇ ਇਲੈਕਸ਼ਨ ਦੇ ਵਿੱਚ ਕਿਉਂ ਪੂਰੇ ਦੇਸ਼ ਦੀ ਮਸ਼ੀਨਰੀ ਇਦਾਂ ਦੀ ਹੈ ਇਸ ਕਰਕੇ ਇਲੈਕਸ਼ਨ ਕਮਿਸ਼ਨ ਜਿਹੜਾ ਕਹਿੰਦੇ ਅਸੀਂ ਇਸ ਵਾਰੀ ਇਲੈਕਸ਼ਨ ਕਮਿਸ਼ਨ ਨੂੰ ਇਹ ਕਿਹਾ ਕਿ ਤੁਸੀਂ ਸਾਡੇ ਤੇ ਆਪਣੇ DCs ਦੇ ਥਰੂ ਕਿ ਜਿਹੜੇ ਸਾਡੇ ਟੀਚਰਸ ਮੇਨ ਸਬਜੈਕਟ ਟੀਚਰਸ ਹੈ ਅਤੇ ਘੱਟੋ ਘੱਟ ਸਕੂਲ ਆਫ ਐਵੀਡੈਂਸ ਦੇ ਟੀਚਰ ਜਿਵੇਂ ਮੈਥ ਦੇ ਪੰਜਾਬੀ ਦੇ ਅੰਗਰੇਜ਼ੀ ਦੇ ਜਿਹੜੇ ਮੇਨ ਵਿਸ਼ੇ ਆ ਇਹਨਾਂ ਦੀ ਡਿਊਟੀਸ ਬਿਲਕੁਲ ਹੀ ਨਾ ਲੱਗਣ ਅਤੇ ਇਨ ਫਿਊਚਰ 'ਚ ਵੀ ਨਾ ਲੱਗਣ ਹਾਂ ਤੁਹਾਨੂੰ ਤੁਹਾਡਾ ਸਟਾਫ ਚਾਹੀਦਾ ਸਾਡੇ ਕੋਲ SLAs ਹੈ ਸਾਡੇ ਕੋਲ ਸਪੋਰਟਿੰਗ ਸਟਾਫ ਹੈ ਤੁਸੀਂ ਉੱਥੋਂ ਲੈ ਲਓ ਕਿਉਂਕਿ ਇਲੈਕਸ਼ਨ ਵੀ ਸਾਡੇ ਮੁਲਕ ਦੀ ਰੂਹ ਹੈ ਉਹ ਇਸ ਡੈਮੋਕ੍ਰੇਸੀ ਦਾ ਇੱਕ ਬਹੁਤ ਵੱਡਾ ਪ੍ਰੋਸੈਸ ਹੈ ਅਸੀਂ ਬਿਲਕੁਲ ਉਹਦੇ ਤੋਂ ਹੱਥ ਨਹੀਂ ਖੜ੍ਹੇ ਕਰੇ ਕਰ ਸਕਦੇ ਠੀਕ ਹੈ ਬਾਕੀ ਮਹਿਕਮਿਆਂ ਤੋਂ ਵੀ ਤੁਸੀਂ ਲੈਂਦੇ ਹੋ ਸਾਡੇ ਜਿਹੜੇ ਜਿਹੜੇ ਸਪੋਰਟਿੰਗ ਸਟਾਫ ਨੇ ਸਾਡੇ ਡਰਾਇੰਗ ਟੀਚਰਸ ਨੇ ਸਾਡੇ ਹੋਰ ਟੀਚ ਤੁਸੀਂ ਉਹਨਾਂ ਨੂੰ ਲਓ ਬਟ ਜਿਹੜੇ ਸਾਡੇ ਮੇਨ ਸਬਜੈਕਟ ਟੀਚਰਸ ਹੈ ਯਾਨੀ ਭਾਵ ਇਹ ਬੱਚਿਆਂ ਦੀ ਪੜ੍ਹਾਈ ਦੀ ਹਾਨੀ ਹੋ ਕੇ ਉਹ ਨਹੀਂ ਹੋਣਾ ਚਾਹੀਦਾ ਇਗਜ਼ਾਮ ਨੂੰ ਥੋੜ੍ਹਾ ਜਿਹਾ ਹੋਰ ਕਲੀਅਰ ਕਰ ਦਿਓ ਕਿ ਲੋਕ ਸਭਾ ਚੋਣਾਂ ਆ ਰਹੀਆਂ ਜਿਹੜੇ 8ਵੀਂ 5ਵੀਂ 10ਵੀਂ ਦੇ ਇਗਜ਼ਾਮ 12ਵੀਂ ਦੇ ਇਗਜ਼ਾਮ ਥੋੜਾ ਜਿਹਾ ਹੋਰ ਕਲੀਅਰ ਕਰ ਦੋ ਤਾਂ ਕਿ ਬੱਚੇ ਥੋੜੇ ਡੇਟ ਸ਼ੀਟ ਆ ਚੁੱਕੀ ਹੈ ਤੁਸੀਂ ਦੇਖ ਲਈ ਹੋਣੀ ਹੈ ਪੰਜਾਬ ਬੋਰਡ ਦੀ ਵੀ CBSE ਦੀ ਵੀ ਸਭ ਦੀ ਡੇਟ ਸ਼ੀਟ ਆ ਚੁੱਕੀ ਹੈ 8ਵੀਂ ਜਮਾਤ ਦੇ ਇਮਤਿਹਾਨ ਖਤਮ ਹੋ ਰਹੇ ਹੈ 26 ਮਾਰਚ ਨੂੰ 5ਵੀਂ ਦੇ 10-12 ਮਾਰਚ ਦੇ ਆਸ ਪਾਸ 10ਵੀਂ ਦੇ 6 ਮਾਰਚ ਦੇ ਆਸ ਪਾਸ ਸ਼ੁਰੂ ਸਾਰੇ ਫਰਵਰੀ 'ਚ ਹੋ ਰਹੇ ਹੈ ਪਹਿਲਾ ਹਫ਼ਤਾ ਫਰਵਰੀ ਤੋਂ ਸ਼ੁਰੂ ਹੋ ਰਹੇ ਹੈ ਬਿਲਕੁਲ 13 ਫਰਵਰੀ ਨੂੰ ਪਹਿਲਾਂ ਦੋ ਢਾਈ ਹਫ਼ਤੇ ਵੀ ਰਹਿ ਨਹੀਂ ਗਏ ਬਿਲਕੁਲ ਇਹ ਤਾਂ ਬਿਲਕੁਲ ਸਿਰ ਤੇ ਇਗਜ਼ਾਮ ਆ ਗਏ ਦੂਸਰਾ ਸਕੂਲ ਆਫ ਐਮੀਨੈਂਸ ਬਹੁਤ ਸਾਰੀਆਂ ਚਰਚਾਵਾਂ ਚੱਲਦੀਆਂ ਨੇ ਲੇਕਿਨ ਜਿਹੜੇ ਸਾਡੇ ਇੱਕ ਦਿਵਿਆ ਲੁਧਿਆਣਾ ਤੋਂ ਉਸਦੇ ਮਾਪੇ ਪੁੱਛ ਰਹੇ ਸੀਗੇ ਕਿ ਐਡਮਿਸ਼ਨ ਲੈਣੀ ਹੋਵੇ ਕਿਵੇਂ ਐਡਮਿਸ਼ਨ ਲੈਣੀ ਇੱਕ ਪ੍ਰੋਸੈਸ ਥੋੜਾ ਜਿਹਾ ਦੱਸ ਦੋ ਔਰ ਕੀ ਹੈ ਬਹੁਤ ਚੰਗਾ ਆਪ ਜੀ ਦਾ ਇਹ ਸਵਾਲ ਹੈ ਪਿਛਲਾ ਸਾਲ ਸਾਡੇ ਸਕੂਲ ਆਫ ਐਮੀਨੈਂਸ ਦਾ ਪਹਿਲਾ ਅਕੈਡਮਿਕ ਈਅਰ ਸੀਗਾ ਹੁਣ ਸਕੂਲ ਆਫ ਐਮੀਨੈਂਸ ਦੇ ਦੋ ਹਿੱਸੇ ਹੈ ਇੱਕ ਹਿੱਸਾ ਹੈ ਇਨਫਰਾਸਟ੍ਰਕਚਰ ਵਾਈਜ਼ ਜਿਵੇਂ ਇਨਫਰਾਸਟ੍ਰਕਚਰ ਤੋਂ ਭਾਵ ਹੈ ਕਿ ਸਕੂਲ ਦੀ ਇਮਾਰਤ ਸ਼ਾਨਦਾਰ ਹੋਵੇ ਉਸ ਸਕੂਲ ਦੇ ਕਲਾਸਰੂਮ ਸ਼ਾਨਦਾਰ ਹੋਣ ਉਸ ਸਕੂਲ ਦੇ ਵਿੱਚ ਸਪੋਰਟਸ ਫੈਸਿਲਿਟੀਜ਼ ਹੋਣ ਉਸ ਸਕੂਲ ਦੀ ਲੈਬਸ ਬਹੁਤ ਵਧੀਆ ਹੋਣ ਉਹ ਇੱਕ ਹਿੱਸਾ ਹੈ ਅਸੀਂ ਇੱਕ ਸਕੂਲ ਜਿਹੜਾ ਛਿਆਟਾ ਸਕੂਲ ਜਿਹੜਾ ਸਕੂਲ ਆਫ ਐਮੀਨੈਂਸ ਹੈ ਉਹ ਲੋਕ ਅਰਪਣ ਕਰ ਚੁੱਕੇ ਹਾਂ ਸਾਡੇ 10 ਸਕੂਲ ਇਸ ਵਕਤ ਹੋਰ ਬਿਲਕੁਲ ਤਿਆਰ ਹੈ ਜਿਨ੍ਹਾਂ ਦੇ ਵਿੱਚ ਸਿਰਫ ਫਰਨੀਚਰ ਅਤੇ ਲੈਬਸ ਦਾ ਕੰਮ ਹੋ ਰਿਹਾ 10-15-20 ਦਿਨ ਦੇ ਵਿੱਚ ਉਹ ਵੀ ਹੋ ਜਾਊਗਾ 10 ਸਕੂਲ ਹੋਰ ਜਿਵੇਂ ਆਪਾਂ 117 ਬਣਾਉਣੇ ਸੀ ਅਤੇ ਇਸ ਸਾਲ ਦੇ ਅੰਤ ਤੱਕ ਸਾਡੇ 60 ਸਕੂਲ ਟੋਟਲੀ ਰੈਡੀ ਹੋ ਜਾਣਗੇ ਫਿਰ ਇਹਦੀ ਵੀ ਟਾਈਮਲਾਈਨ ਇੱਦਾਂ ਕਿ ਡਿਪੈਂਡ ਕਰਦਾ ਕਿ ਸਕੂਲ 'ਚ ਕਿੰਨਾ ਕੰਮ ਹੋਣ ਵਾਲਾ ਬਹੁਤ ਸਾਰੇ ਸਕੂਲ ਹੈ ਜਿੱਥੇ ਪੂਰੀ ਬਿਲਡਿੰਗ ਹੀ ਅਸੀਂ ਨਵੀਂ ਬਣਾ ਰਹੇ ਹਾਂ ਪੂਰੀ ਬਿਲਡਿੰਗ ਹੀ ਨਵੀਂ ਕਮਰੇ ਘੱਟ ਸੀਗੇ ਖਸਤਾ ਹਾਲਤ ਸੀ ਪੁਰਾਣਾ ਸੀ ਤੁਹਾਨੂੰ ਪੂਰਾ ਢਾਹ ਕੇ ਨਵਾਂ ਦੂਜਾ ਚੈਲੰਜ ਇਹ ਵੀ ਹੁੰਦਾ ਕਿ ਬੱਚਿਆਂ ਦੇ ਉਸ ਸਕੂਲ ਨੂੰ ਚੱਲਦੇ ਹੋਏ ਹੀ ਆਪਾਂ ਉੱਥੇ ਕੰਮ ਕਰਨਾ ਤਾਂ ਵਰਕਿੰਗ ਆਵਰਸ ਬਹੁਤ ਘੱਟ ਰਹਿ ਜਾਂਦੇ ਨੇ ਬੱਚਿਆਂ ਦੀ ਟੀਚਰਸ ਦੀ ਸਟਾਫ ਦੀ ਸੇਫਟੀ ਦਾ ਵੀ ਧਿਆਨ ਰੱਖਣਾ ਇਸ ਕਰਕੇ ਟਾਈਮ ਲੱਗ ਰਿਹਾ ਇਨਫਰਾਸਟ੍ਰਕਚਰ ਦੇ ਉੱਤੇ ਬਹੁਤ ਸ਼ਾਨਦਾਰ ਕੰਮ ਹੋ ਰਿਹਾ ਉਹ ਨਾਲ ਚੱਲ ਰਿਹਾ ਦੂਜਾ ਹਿੱਸਾ ਹੈਗਾ ਅਕੈਡਮਿਕਸ ਦਾ ਉਹ 117 ਬੱਚਿਆਂ ਸਕੂਲਾਂ ਸਾਡੇ ਬੱਚੇ ਪੜ੍ਹ ਰਹੇ ਨੇ ਇਸ ਵਾਰੀ ਅਸੀਂ ਇੱਕ ਨਵਾਂ ਕੀਰਤੀਮਾਨ ਸਾਬਿਤ ਕੀਤਾ ਪੰਜਾਬ ਦਾ ਜਾਂ ਮੈਂ ਚੰਡੀਗੜ੍ਹ ਵੀ ਐਡ ਕਰ ਲਵਾਂ ਕੋਈ ਵੀ ਸਕੂਲ ਪ੍ਰਾਈਵੇਟ ਸਕੂਲ ਮਹਿੰਗੇ ਤੋਂ ਮਹਿੰਗਾ ਪ੍ਰਾਈਵੇਟ ਸਕੂਲ ਆਪਣੇ ਬੱਚਿਆਂ ਨੂੰ ਇਹ ਸੁਵਿਧਾ ਨਹੀਂ ਦਿੰਦਾ ਜੋ ਅਸੀਂ ਸਕੂਲ ਆਫ ਐਮੀਨੈਂਸ ਦਿੰਦੇ ਹਾਂ ਉਹ ਕੀ ਹੈ ਸਾਡੇ ਸਕੂਲ ਆਫ ਐਮੀਨੈਂਸ ਐਕਸਪੋਜਰ ਵਿਜ਼ਿਟਸ ਹੈ ਜਿਵੇਂ ਤੁਹਾਨੂੰ ਦੱਸਿਆ ਸੀ ਕਿ ਸਕੂਲ ਆਫ ਐਮੀਨੈਂਸ ਦਾ ਭਾਵ ਹੈ ਬੱਚਾ ਕਹੇ ਮੈਂ UPSC ਜਾਣਾ ਚਾਹੁੰਦਾ ਤਾਂ ਉਹਨੂੰ ਕਲਾਸ 9ਵੀਂ ਜਮਾਤ ਤੋਂ 11ਵੀਂ ਜਮਾਤ ਤੋਂ ਹੀ ਉਹਦੀ ਮੈਂਟੈਲਿਟੀ ਉਸ ਲੈਵਲ ਦੀ ਸੈੱਟ ਕਰਨ ਦੀ ਕੋਸ਼ਿਸ਼ ਹੈ ਕਿ ਅਸੀਂ ਦੇਖੋ ਬਣਨਾ ਤਾਂ ਉਹਨਾਂ
ਪਰ ਇੱਕ ਮਾਹੌਲ ਇਦਾਂ ਦਾ ਦਿੱਤਾ ਜਾਵੇ ਜਿਹਦੇ ਨਾਲ ਉਸ ਨੂੰ ਬੈਸਟ ਮੌਕਾ ਮਿਲੇ। ਲੇਕਿਨ ਮੰਤਰੀ ਮੇਰਾ ਸਵਾਲ ਹੈ ਕਿ ਐਡਮਿਸ਼ਨ ਲੈਣੀ ਹੈ ਆਮ ਸਕੂਲ ਤੋਂ, ਸਕੂਲ ਆਫ ਐਮਐਨਐਸ ਜਾਣਾ, ਕਿਵੇਂ ਜਾਣਾ? ਉਹਦਾ ਮੈਂ ਤੁਹਾਨੂੰ ਪਹਿਲਾਂ ਹੀ ਦੱਸਣਾ ਜ਼ਰੂਰੀ ਹੈ, ਕਿਉਂਕਿ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਹੈ ਕੀ ਸਕੂਲ। ਉਸ ਤੋਂ ਬਾਅਦ ਮੈਂ ਉਹਦੇ ਜਵਾਬ ਦੇ ਰਿਹਾ। ਦੂਜਾ ਇਹ ਹੈ ਕਿ ਬੱਚਾ ਕਹੇ ਕਿ ਮੈਂ ਐਨਡੀਏ ਕਰਨਾ, ਮੈਂ ਆਰਮੀ 'ਚ ਜਾਣਾ ਚਾਹੁੰਦਾ, ਉੱਦਾਂ ਦਾ ਮਾਹੌਲ ਦੇਣਾ, ਨੀਟ ਦੇ ਨੀਟ ਦੀ ਕੋਚਿੰਗ, ਜੇਈ ਦੀ ਕੋਚਿੰਗ। ਸੋ ਸਕੂਲ ਆਫ ਐਮੀਨੈਂਸ ਇੱਕ ਲੌਤਾ ਸਕੂਲ ਹੈ ਜਿੱਥੇ ਪੜ੍ਹਾਈ ਦੇ ਨਾਲ ਨਾਲ ਐਕਸਪੋਜ਼ਰ ਵਿਜ਼ਿਟਸ ਹੈ। ਐਕਸਪੋਜ਼ਰ ਵਿਜ਼ਿਟਸ ਦਾ ਭਾਵ ਹੈ ਬੱਚਾ ਕਹਿੰਦਾ ਮੈਂ ਸਾਇੰਟਿਸਟ, ਅਸੀਂ ਉਹਨੂੰ ਇਸਰੋ ਭੇਜਦੇ ਹਾਂ, ਬੱਚਾ ਕਹਿੰਦਾ ਮੈਂ ਐਨਡੀਏ, ਅਸੀਂ ਉਹਨੂੰ ਕੈਂਟਸ ਭੇਜਦੇ ਹਾਂ, ਆਰਮੀ ਕੈਂਟਸ ਭੇਜਦੇ ਹਾਂ ਵੀ ਜਾਓ। ਇਸ ਵਾਰੀ ਅਸੀਂ ਪੂਰਾ ਦਸੰਬਰ ਅਤੇ ਜਨਵਰੀ 93 ਐਕਸਪੋਜ਼ਰ ਵਿਜ਼ਿਟਸ ਹੋਈਆਂ ਵੱਖ ਵੱਖ ਥਾਵਾਂ 'ਤੇ। ਬੱਚਾ ਕਹਿੰਦਾ ਮੈਂ UPSC ਕਲੀਅਰ ਕਰਨਾ, ਤਾਂ ਅਸੀਂ ਉਹਨੂੰ ਸਾਰਾ ਦਿਨ ਡਿਪਟੀ ਕਮਿਸ਼ਨਰਸ ਦੇ ਨਾਲ, SDMs ਦੇ ਨਾਲ, ADC ਦੇ ਨਾਲ ਲਾਇਆ। ਤੁਸੀਂ ਜਾ ਕੇ ਪੁੱਛੋ, ਆਪ ਪੁੱਛੋ। ਹੁਣ ਉਸ ਬੱਚੇ ਨੇ ਜਿਹਨੂੰ ਉਹ ਦੇਖ ਲਿਆ, ਕੋਈ ਕਹਿੰਦਾ ਮੈਂ ਲੋਇਰ ਵਕੀਲ ਬਣਨਾ, ਅਸੀਂ ਉਹਨੂੰ ਹਾਈਕੋਰਟ ਭੇਜਦੇ ਹਾਂ, ਡਿਸਟ੍ਰਿਕਟ ਕੋਰਟਸ ਭੇਜਦੇ ਹਾਂ, ਸੈਸ਼ਨ ਜੱਜ ਸਾਹਿਬ ਨੂੰ ਮਿਲਾਉਂਦੇ ਹਾਂ, ਤਾਂ ਕਿ ਉਹਨੂੰ ਪਤਾ ਲੱਗੇ, ਉਹ ਪੁੱਛ ਸਕੇ ਤੁਸੀਂ ਕਿੱਥੋਂ ਕੀਤਾ ਸੀ, ਕੀ ਦਿੱਕਤਾਂ ਆਈਆਂ ਸੀ, ਅਤੇ ਉਸ ਚੀਜ਼ ਨੂੰ ਮਹਿਸੂਸ ਕਰ ਸਕੇ। ਹੁਣ ਜਿਹੜੇ ਜਰਨਲਿਸਟ ਬਣਨਾ ਚਾਹੁੰਗੇ ਅਸੀਂ ਤੁਹਾਡੇ ਕੋਲ ਵੀ ਭੇਜਾਂਗੇ, ਤੁਹਾਡੇ ਸਟੂਡੀਓ 'ਚ ਵੀ ਦੇਖਣ ਕਿ ਅੱਛਾ ਜੀ ਖਬਰ ਕਿਵੇਂ ਆਉਂਦੀ ਹੈ, ਮਾਈਕ ਨੂੰ ਫੜ ਕੇ ਉਹ ਮਹਿਸੂਸ ਕਰ ਸਕਣ, ਤਾਂ ਕਿ ਉਹ ਆਪਣੇ ਖੁਆਬ ਨੂੰ ਜੀ ਸਕਣ। ਇਹ ਕਿਸੇ ਹੋਰ ਸਕੂਲ 'ਚ ਨਹੀਂ ਮਿਲਦਾ। ਹੁਣ ਆ ਗਈ ਐਡਮਿਸ਼ਨ ਦੀ ਗੱਲ। ਐਡਮਿਸ਼ਨ ਐਂਟਰੈਂਸ ਬੇਸਡ ਹੈ। ਅਸੀਂ ਜਿਹੜਾ ਹੈ ਤਕਰੀਬਨ 2-4 ਦਿਨ ਦੇ ਵਿੱਚ ਡੇਟ ਆ ਜਾਣਗੀਆਂ। ਜਿਹੜਾ 11ਵੀਂ 'ਚ ਦਾਖਲਾ ਹੈ ਉਸਦਾ ਇਮਤਿਹਾਨ ਮਾਰਚ ਦੇ ਦੂਜੇ ਹਫ਼ਤੇ 'ਚ, ਅਤੇ ਜਿਹੜਾ 9ਵੀਂ ਜਮਾਤ 'ਚ ਦਾਖਲਾ ਹੈ ਉਸਦਾ ਐਂਟਰੈਂਸ ਦਾ ਮਾਰਚ ਦੇ ਆਖਰੀ ਹਫ਼ਤੇ, ਜਿਵੇਂ ਯਾਨੀ ਉਹਨਾਂ ਦੇ ਬੋਰਡ ਦੇ ਪੇਪਰ ਖਤਮ ਹੁੰਦੇ ਆ, ਉਸ ਤੋਂ 2-4-5 ਦਿਨਾਂ ਬਾਅਦ ਉਸਦਾ ਇੱਕ ਐਂਟਰੈਂਸ ਐਗਜ਼ਾਮ ਹੋਊਗਾ। ਫੋਰਮ 5-7 ਦਿਨ 'ਚ ਆ ਜਾਊਗਾ, ਤੁਸੀਂ ਉਹ ਫੋਰਮ ਭਰਨਾ। 1 ਰੁਪਏ ਦੀ ਵੀ ਫੀਸ ਨਹੀਂ ਹੈ, ਤੁਸੀਂ ਸਿੰਪਲੀ ਉਹ ਫੋਰਮ ਭਰਨਾ ਅਤੇ ਇਮਤਿਹਾਨ ਦੇਣਾ। ਇਸ ਦੇ ਵਿੱਚ ਕਿਸੇ ਦੀ ਸਿਫਾਰਿਸ਼ ਨਹੀਂ ਚੱਲਦੀ। ਮੈਂ ਵੀ ਕਿਸੇ ਬੱਚੇ ਦਾ ਦਾਖਲਾ ਸਕੂਲ ਆਫ ਐਮੀਨੈਂਸ 'ਚ, ਐਸ ਐਜੂਕੇਸ਼ਨ ਮਿਨਿਸਟਰ ਮੇਰੇ ਕੋਲ ਪਾਵਰ ਨਹੀਂ ਹੈ ਕਿ ਮੈਂ ਕਿਸੇ ਬੱਚੇ ਦਾ ਦਾਖਲਾ ਸਕੂਲ ਆਫ ਐਮੀਨੈਂਸ। ਜੋ ਬੱਚੇ ਉਸ ਮੈਰਿਟ 'ਚ ਆਉਣਗੇ ਉਹਨਾਂ ਨੂੰ ਉਹ ਜਿਹੜਾ ਦਾਖਲਾ ਮਿਲੂਗਾ। ਠੀਕ ਹੈ, ਮੈਂ ਇੱਕ ਅਗਲੇ ਸਵਾਲ 'ਤੇ ਜਾਵਾਂ, ਪਰ ਦੇਖੋ ਆਪਣੀ ਕਈ ਵਾਰ ਗੱਲ ਹੋਈ ਹੈ ਬੈਂਸ ਸਾਹਿਬ ਜੀ, ਮੇਰਾ ਸਵਾਲ ਇਹ ਹੈ ਕਿ ਜਦੋਂ ਕੋਈ ਬੱਚਾ ਸਕੂਲ ਦੇ ਵਿੱਚ ਲਗਾਉਣਾ ਹੁੰਦਾ ਮਾਪਿਆਂ ਨੇ, ਮੈਂ ਨਰਸਰੀ ਦਾ ਜ਼ਿਕਰ ਕਰ ਰਿਹਾ ਸੀ, ਤਾਂ ਪਹਿਲਾਂ ਹੀ ਬਜਟ ਬੰਨੇ ਸ਼ੁਰੂ ਹੋ ਜਾਂਦੇ ਆ ਕਿ ਸਾਡੇ ਬੱਚੇ ਦੀ 5000 ਫੀਸ ਹੋਏਗੀ, 10000 ਰੁਪਏ ਮਹੀਨਾ ਹੋਏਗੀ, ਇਸ ਤਰੀਕੇ ਨਾਲ। ਇੱਕ ਧਾਰਨਾ ਹੈ ਸਾਡੇ ਸਮਾਜ ਦੇ ਵਿੱਚ ਪ੍ਰਾਈਵੇਟ ਸਕੂਲਸ ਨੂੰ ਲੈ ਕੇ, ਸਕੂਲ ਆਫ ਐਮੀਨੈਂਸ ਜਾਂ ਪ੍ਰਾਈਵੇਟ ਜਿਹੜੇ ਸਰਕਾਰੀ ਸਕੂਲਾਂ ਦਾ ਤੁਸੀਂ ਇਨਫਰਾ ਦਾ ਜਾਂ ਐਜੂਕੇਸ਼ਨ ਸਿਸਟਮ ਦਾ ਜ਼ਿਕਰ ਕਰ ਰਹੇ ਹੋ, ਕਿ ਉਹ ਧਾਰਨਾ ਤੋੜਨ ਦੇ ਵਿੱਚ ਕਿਸੇ ਹੱਦ ਤੱਕ ਤੁਸੀਂ ਕਾਮਯਾਬ ਹੋਏ ਹੋ? ਕਿੰਨੇ ਪਰਸੈਂਟ ਤੁਹਾਨੂੰ ਲੱਗਦਾ ਕਿ ਹਾਂ ਮੈਂ ਉਸ ਦੇ ਵਿੱਚ ਕਾਮਯਾਬ ਹੋਇਆ ਪਿਛਲੇ 2 ਸਾਲ ਦੇ ਵਿੱਚ? ਦਾਖਲੇ ਵਾਸਤੇ 2 ਸਾਲ ਹਜੇ, ਉਹਦੇ ਨਤੀਜੇ ਆਉਣਗੇ। ਪਿਛਲੇ ਸਾਲ ਤਾਂ ਅਸੀਂ ਬਹੁਤ, ਪਰਮਾਤਮਾ ਦੀ ਬਹੁਤ ਕਿਰਪਾ ਰਹੀ, ਪਿਛਲੇ ਸਾਲ ਸਾਡਾ ਜਿਹੜਾ ਪ੍ਰਾਇਮਰੀ ਦਾ ਜਿਹੜਾ ਦਾਖਲੇ 'ਚ ਵਾਧਾ ਸੀ ਉਹ 9% ਦਾ ਸੀ, ਯਾਨੀ 9% ਬੱਚੇ ਵਧੇ ਆ। ਅਤੇ ਜਿਹੜੀ ਪਹਿਲੀ ਕਲਾਸ ਜਿਹਨੂੰ ਅਸੀਂ ਸਰਕਾਰੀ ਸਾਈਡ, ਹਾਲਾਂਕਿ ਅਸੀਂ ਇਸ ਵਾਰੀ ਉਹਦਾ ਵੀ ਨਾਮ ਬਦਲ ਰਹੇ ਹਾਂ, ਹੁਣ ਤੱਕ ਕੀ ਸੀਗਾ ਕਿ ਪ੍ਰੀ ਪ੍ਰਾਇਮਰੀ 1 ਅਤੇ ਪ੍ਰੀ ਪ੍ਰਾਇਮਰੀ 2 ਸੀ ਸਰਕਾਰੀ ਸਿਸਟਮ 'ਚ। ਅਸੀਂ ਇਹ ਹਾਂ ਕਿ ਹੁਣ ਅਸੀਂ ਬਿਲਕੁਲ ਜਿਵੇਂ ਪ੍ਰਾਈਵੇਟਾਂ 'ਚ ਹੁੰਦਾ, ਅਸੀਂ ਨਰਸਰੀ LKG ਅਤੇ UKG ਕਰ ਦਾਂਗੇ ਟੋਟਲ। ਸੋ PP1 ਤੇ PP2 ਨੂੰ ਅਸੀਂ ਖਤਮ ਕਰਨ ਜਾ ਰਹੇ ਹਾਂ ਬਹੁਤ ਜਲਦੀ, ਕਿਉਂਕਿ ਉਹ ਕਨਫਿਊਜ਼ਨ ਕ੍ਰੀਏਟ ਕਰਦਾ। ਇੱਕੋ ਬੱਚਾ, ਇੱਕ ਤਾਂ ਵੈਸੇ ਹੀ ਮਾਪਿਆਂ ਨੂੰ ਨਹੀਂ ਪਤਾ ਲੱਗਦਾ, ਟੀਚਰਸ ਵੀ ਕਨਫਿਊਜ਼ ਰਹਿੰਦੇ, ਕੋਈ 2 ਕਲਾਸਾਂ ਦਾ ਮਤਲਬ ਰਹਿਣਾ ਹੁਣ 3 ਸਾਲ ਹੈ, ਜਦੋਂ 1.5 ਸਾਲ ਦੀ ਕਲਾਸ ਹੋ ਗਈ। ਬਿਲਕੁਲ, ਸੋ ਬਹੁਤ ਉਹ ਕਨਫਿਊਜ਼ਨ ਕ੍ਰੀਏਟ ਕਰਦਾ। ਤੇ ਹੁਣ ਜੋ ਪਿਛਲੀ ਵਾਰੀ ਸਿਸਟਮ ਸੀਗਾ, PP1 ਦੇ ਵਿੱਚ 17% ਦਾਖਲਾ ਵਧਿਆ ਪਹਿਲੀ ਕਲਾਸ 'ਚ, ਤੇ ਐਗਜੈਕਟ ਨੰਬਰਸ ਦੇ ਵਿੱਚ 30,000 ਬੱਚੇ, ਜੇ ਮੈਂ ਐਗਜੈਕਟ 17% ਤਾਂ ਇੱਕ ਉਹ ਹੋ ਗਿਆ, 30,000 ਬੱਚੇ ਸਿਰਫ ਸਾਡੀ ਪਹਿਲੀ
PP1 ਦੇ ਵਿੱਚ ਵਧੇ ਸੀ, ਮਤਲਬ ਫਰੈਸ਼ ਹੋ ਗਏ ਬੱਚੇ ਉਹ ਜਿਹੜਾ ਫਰੈਸ਼ ਹੋ ਗਿਆ। ਹੁਣ ਜਿਹੜੀ ਤੁਸੀਂ ਗੱਲ ਕਹੀ ਹੈ, ਇੱਕ ਪਤਾ ਕੀ ਹੁੰਦਾ ਕੀ ਹੈ ਗੌਰਵ, ਮੈਂ ਇੱਕ ਚੀਜ਼ ਮਹਿਸੂਸ ਕੀਤੀ ਹੈ, ਹਰ ਮਾਂ ਬਾਪ ਚਾਹੁੰਦਾ ਹੈ ਕਿ ਮੇਰਾ ਬੱਚਾ ਸਭ ਤੋਂ ਸ਼ਾਨਦਾਰ ਸਕੂਲ 'ਚ ਪੜ੍ਹੇ। ਬਿਲਕੁਲ, ਚਾਹੇ ਉਹ ਦਿਹਾੜੀਦਾਰ ਹੈ, ਚਾਹੇ ਉਹ ਫੈਕਟਰੀ ਦਾ ਮਾਲਕ ਹੈ, ਪਰ ਉਹ ਚਾਹੁੰਦਾ ਹੈ ਮੇਰਾ ਬੱਚਾ ਸਭ ਤੋਂ ਸ਼ਾਨਦਾਰ ਸਕੂਲ 'ਚ ਪੜ੍ਹੇ। ਹੁਣ ਸਰਕਾਰੀ ਸਕੂਲਾਂ ਦੇ ਪ੍ਰਤੀ ਇੱਕ ਮਾਨਸਿਕਤਾ ਦੇ ਦਿੱਤੀ ਗਈ ਹੈ, ਅਸੀਂ ਜਿਵੇਂ ਹੁਣ ਸਕੂਲ ਆਫ ਐਮੀਨੈਂਸ ਹੈ, ਸੁਣਨ 'ਚ ਐਂ ਲੱਗਦਾ ਕਿ ਅੱਛਾ ਮਾਡਰਨ ਹੈ, ਤਾਂ ਕਿਸੇ ਨੂੰ ਵੀ ਪੁੱਛੋ ਉਸ ਬੱਚੇ ਨੂੰ ਵੀ ਮਾਣ ਮਹਿਸੂਸ ਹੁੰਦਾ ਤੇ ਉਸਦੇ ਪੇਰੈਂਟ, ਮੇਰਾ ਬੱਚਾ ਤਾਂ ਸਕੂਲ ਆਫ ਐਮੀਨੈਂਸ 'ਚ ਪੜ੍ਹਦਾ ਹੈ, ਕਿਉਂ ਪਤਾ ਕਿ ਅੱਛਾ। ਹੁਣ ਅਸੀਂ ਇੱਕ ਨਵਾਂ ਕੰਸੈਪਟ ਲੈ ਕੇ ਆ ਰਹੇ ਹਾਂ, ਬਹੁਤ ਜਲਦੀ ਮਾਨਯੋਗ ਮੁੱਖ ਮੰਤਰੀ ਸਾਹਿਬ ਇਸ ਦਾ ਲਾਂਚ ਕਰਨਗੇ। ਅਸੀਂ ਪ੍ਰਾਇਮਰੀ ਐਜੂਕੇਸ਼ਨ 'ਚ ਹੁਣ ਤੱਕ ਸਿਰਫ ਫਿਨਲੈਂਡ ਦਾ ਜ਼ਿਕਰ ਹੁੰਦਾ ਸੀ, ਫਿਨਲੈਂਡ ਦੇ ਵਿੱਚ ਉਸਦੀ ਪ੍ਰਾਇਮਰੀ ਸਕੂਲ ਨੂੰ ਬਹੁਤ ਵਧੀਆ ਮੰਨਿਆ ਗਿਆ। ਅਸੀਂ ਬਹੁਤ ਮਿਹਨਤ ਕਰ ਰਹੇ ਹਾਂ ਅਤੇ ਅਸੀਂ ਇੱਕ ਰਿਸਰਚ ਟੀਮ ਲਾਈ ਹੋਈ ਸੀ, ਪਿਛਲੇ ਇੱਕ ਸਾਲ ਤੋਂ ਅਸੀਂ ਇਸ ਦੇ ਉੱਤੇ ਮਿਹਨਤ ਕਰ ਰਹੇ ਹਾਂ ਅਤੇ ਕਾਫ਼ੀ ਉਹਦੇ ਹੱਦ ਤੱਕ ਅਸੀਂ ਉਹਦੀ ਰਿਸਰਚ ਕਰਕੇ ਇੱਕ ਪੂਰਾ ਡਾਕੂਮੈਂਟ ਤਿਆਰ ਕੀਤਾ ਅਤੇ ਪਿੱਛੇ ਜੀ ਅਸੀਂ CM ਸਾਹਿਬ ਨੂੰ ਪੇਸ਼ ਵੀ ਕੀਤਾ ਅਤੇ CM ਸਾਹਿਬ ਨੇ ਬਹੁਤ ਖੁਸ਼ੀ ਪ੍ਰਗਟ ਕੀਤੀ। ਅਸੀਂ ਸਕੂਲਸ ਆਫ ਹੈਪੀਨੈਸ ਲੈ ਕੇ ਆ ਰਹੇ ਹਾਂ। ਸਕੂਲਸ ਆਫ ਹੈਪੀਨੈਸ ਇੱਕ ਨਵੇਕਲੀ ਮੁਹਿੰਮ ਹੋਊਗੀ। ਸਕੂਲਸ ਆਫ ਹੈਪੀਨੈਸ ਪ੍ਰਾਇਮਰੀ ਸਕੂਲ ਹੋਣਗੇ। ਪ੍ਰਾਇਮਰੀ ਸਕੂਲਾਂ ਦੇ ਵਿੱਚ ਜੋ ਮਾਡਰਨ ਐਜੂਕੇਸ਼ਨ ਹੈ, ਚਾਈਲਡ ਸਾਈਕੋਲੋਜੀ ਬੇਸਡ, ਐਕਸਪੀਰੀਐਂਸ਼ੀਅਲ ਲਰਨਿੰਗ, ਹੁਣ ਤੱਕ ਤਾਂ ਉਹੀ ਆਪਾਂ ਰੱਟਾ ਸਿਸਟਮ ਹੈ ABC, ਤਾਂ ਕਿ ਉਹ ਜੋ ਟੋਟਲ ਪੈਡੋਲੋਜੀ ਚੇਂਜ, ਉਸਦੇ ਲਈ ਅਸੀਂ ਹੁਣ ਸਕੂਲਸ ਆਫ ਹੈਪੀਨੈਸ ਤੋਂ ਭਾਵ ਇਹ ਹੈ ਕਿ ਉਹਦਾ ਇਨਫਰਾਸਟਰਕਚਰ ਵੀ ਵਧੀਆ ਹੋਊਗਾ, ਬਿਲਕੁਲ, ਪਲੱਸ ਜਿਹੜੇ ਸਾਡੇ ਟੀਚਰਸ ਹੋਣਗੇ ਉਹਨਾਂ ਦੀ ਸਪੈਸ਼ਲ ਟ੍ਰੇਨਿੰਗ ਹੋਊਗੀ, ਉਹਨਾਂ ਨੂੰ ਚਾਈਲਡ ਸਾਈਕੋਲੋਜੀ ਦੇ ਕੋਰਸਿਸ ਕਰਾਏ ਜਾਣਗੇ ਤਾਂ ਕਿ ਬੱਚਿਆਂ ਦੀ ਮਾਨਸਿਕਤਾ ਦੇ ਅਨੁਸਾਰ ਉਹ ਹੋਵੇ। ਕਿਉਂਕਿ ਪ੍ਰਾਇਮਰੀ ਉਹ ਛੋਟੇ ਸਾਲ ਬਹੁਤ ਅਹਿਮ ਹੁੰਦੇ ਆ ਅਤੇ ਇਸ ਦੇ ਉੱਤੇ ਚਾਹੇ ਤੁਸੀਂ ਅੱਜ ਕਿਸੇ ਵੀ ਸ਼ਹਿਰ ਦੇ ਮਹਿੰਗੇ ਮਹਿੰਗੇ ਜਿਹੜੇ ਆ ਪ੍ਰਾਇਮਰੀ ਸਕੂਲ ਦੇਖ ਲਓ, ਪਲੇ ਵੇ ਸਕੂਲ ਦੇਖ ਲਓ, ਪਰ ਕਿਸੇ ਵੀ ਜਗ੍ਹਾ ਚਾਈਲਡ ਸਾਈਕੋਲੋਜੀ ਦੇ ਉੱਤੇ ਕੰਮ ਨਹੀਂ ਹੋ ਰਿਹਾ। ਸਾਊਂਡਸ ਗੁੱਡ, ਉਮੀਦ ਕਰਦੇ ਹਾਂ ਕਿ ਇੰਪਲੀਮੈਂਟ ਵੀ ਹੋਏਗਾ। ਜਿਹੜਾ ਸਕੂਲਸ ਆਫ ਹੈਪੀਨੈਸ ਇਸ ਸਾਲ ਲਾਂਚ ਹੋਣਗੇ ਅਗਲੇ ਸਾਲ ਤੱਕ ਸਾਨੂੰ ਦੇਖਾਂਗੇ। ਇੱਕ ਚੀਜ਼ ਹੋਰ ਯਾਦ ਰੱਖਿਓ, ਸਕੂਲਸ ਆਫ ਹੈਪੀਨੈਸ ਇੱਕ ਏਦਾਂ ਦਾ ਕੰਸੈਪਟ ਹੈ ਜਿਸ ਦੇ ਨਾਲ ਜਿਹੜਾ ਤੁਸੀਂ ਕਹਿ ਰਹੇ ਸੀ ਨਾ, ਤੇ ਮੇਰਾ ਸੁਪਨਾ ਹੈ ਕਿ ਅਸੀਂ ਕਿਸੇ ਸ਼ਹਿਰ ਦੇ ਵਿੱਚ ਇਹ ਦੇਖੀਏ ਕਿ ਸਰਕਾਰੀ ਸਕੂਲ ਆਫ ਹੈਪੀਨੈਸ ਹੋਵੇ ਤੇ ਮਰਸਡੀਜ਼ ਵਾਲਾ ਵੀ ਉੱਥੇ ਬੱਚਾ ਆ ਕੇ ਮਰਸਡੀਜ਼ ਛੱਡਣ ਆਵੇ ਤੇ ਉਹ ਬੱਚਾ ਉੱਥੇ ਪੜ੍ਹੇ, ਤੇ ਉੱਥੇ ਸਕੂਲ ਦੇ ਵਿੱਚ ਕਿਸੇ ਰਿਕਸ਼ੇ ਵਾਲੇ ਦਾ ਬੱਚਾ ਵੀ। ਹੁਣ ਤੱਕ ਇਹ ਤੁਸੀਂ ਮਾਹੌਲ ਹੀ ਨਹੀਂ ਦਿੱਤਾ ਸੀ ਤੁਹਾਨੂੰ ਮਾਹੌਲ। ਇੱਕ ਪ੍ਰਾਈਵੇਟ ਟੀਚਰ ਬਹੁਤ ਸਾਰੇ ਲਗਾਤਾਰ ਇਹ ਸਵਾਲ ਕਰਦੇ ਨੇ, ਉਹ ਕਹਿੰਦੇ ਨੇ ਕਿ ਸਰਕਾਰੀ ਸਕੂਲਾਂ 'ਚ ਤਾਂ ਟੀਚਰ ਦੀ ਤਨਖਾਹ ਬਹੁਤ ਜ਼ਿਆਦਾ ਹੁੰਦੀ ਹੈ, ਲੇਕਿਨ ਪ੍ਰਾਈਵੇਟ ਸਕੂਲ ਦੇ ਵਿੱਚ ਜਿਹੜੇ ਟੀਚਰ ਨੇ ਉਹਨਾਂ ਨੂੰ ਪ੍ਰਾਈਵੇਟ ਸਕੂਲ ਵਾਲੇ ਤਨਖਾਹ ਬਹੁਤ ਘੱਟ ਦਿੰਦੇ ਨੇ। ਕੋਈ ਪਲਾਨ ਹੈ? ਮੈਨੂੰ ਬਹੁਤ ਜਗ੍ਹਾ ਮੈਨੂੰ ਵੀ ਉਹ ਮਿਲਦੇ ਨੇ। ਪਹਿਲੀ ਗੱਲ ਤਾਂ ਯੂ ਹੈਵ ਟੂ ਸ਼ੋਅ ਦਾ ਕਰੇਜ, ਠੀਕ ਹੈ ਨਾ ਜੀ। ਅਗਰ ਤੁਹਾਨੂੰ ਜਿੱਥੇ ਤੁਸੀਂ ਕੰਮ ਕਰਦੇ ਹੋ ਅਗਰ ਤੁਹਾਨੂੰ 50,000 ਕਹਿ ਕੇ ਤੇ ਤੁਹਾਡੇ ਖਾਤੇ 'ਚ 50,000 ਪਾਉਂਦੇ ਨੇ ਤੇ ਬਾਅਦ 'ਚ ਤੁਸੀਂ ਆਪ ਅਗਰ ਉਹਨਾਂ ਨੂੰ ਜਾ ਕੇ 40,000 ਦਿੰਦੇ ਹੋ, ਤੁਹਾਡੇ 'ਚ ਗਲਤੀ ਹੈ। ਮੈਨੂੰ ਮਿਲਦੇ ਨੇ ਜੀ ਆ ਕਾਰਵਾਈ ਕਰ ਦਿਓ, ਮੈਂ ਕੰਪਲੇਂਟ ਦਿਓ, ਨਹੀਂ ਅਸੀਂ ਕੰਪਲੇਂਟ ਨਹੀਂ ਕਰ ਸਕਦੇ, ਮੈਂ ਕਾਰਵਾਈ ਕਿੱਦਾਂ ਕਰਾਂ? ਪਹਿਲੇ ਕਾਗਜ਼ਾਂ 'ਚ ਮੈਂ ਸਕੂਲ 'ਚ ਭੇਜੂਗਾ ਟੀਮ, ਉਹ ਕਹਿੰਦੇ ਜੀ ਹਾਂ ਦਿੱਤੇ ਆ ਜੀ ਪੈਸੇ। ਦੇਖੋ ਜੀ ਤੁਸੀਂ ਜੀ ਸਾਡਾ ਨਾਮ ਨਾ ਡਿਸਕਲੋਜ਼ ਹੋ ਜਾਏ ਜੀ, ਤੁਸੀਂ ਇਹ ਨਾ ਕਰਿਓ, ਇੱਦਾਂ ਅਨੋਨਿਮਸ ਤੇ ਮੈਂ ਨਹੀਂ ਕਾਰਵਾਈ ਕਰ ਪਾਊਂਗਾ ਤੁਹਾਨੂੰ। ਅਗਰ ਕੋਈ ਇਹ ਤੁਸੀਂ ਵੀ ਫਰਜ਼ੀ, ਤੁਸੀਂ ਵੀ ਫਿਰ ਉਸ ਸਕੈਮ ਦਾ ਹਿੱਸਾ ਹੋ, ਤੁਸੀਂ ਆਪਣੇ ਆਪ ਉਸ ਸੱਤੀ ਪੈਸੇ ਦੇ ਰਹੇ ਹੋ। ਲੇਕਿਨ ਦੇਖੋ ਬੈਂਸ ਸਾਹਿਬ, ਗੱਲ ਇਹ ਹੈ ਕਿ ਆਪਣੇ ਕੋਲ ਸਮਾਂ ਵੈਸੇ ਖਤਮ ਹੋ ਚੱਲਿਆ ਹੈ। ਬਹੁਤ ਸਾਰੇ ਲੋਕ ਕਿਸੇ ਮਜਬੂਰੀਆਂ 'ਚ ਵੀ ਫਸੇ ਹੁੰਦੇ ਨੇ ਕਿ ਜੇ ਉਹਨਾਂ ਦੇ ਘਰ 10,000 ਨਾ ਪਹੁੰਚਿਆ ਨਾ, ਇਧਰੋਂ ਸਕੂਲ ਵਾਲੇ ਨੇ ਕੱਢ ਦਿੱਤਾ ਤਾਂ ਦਿੱਕਤ ਹੋ ਜਾਏਗੀ। ਮੈਂ ਸਮਝ ਰਿਹਾ ਤੁਹਾਡੀ ਗੱਲ, ਮੇਰੀ ਗੱਲ ਉਹਨਾਂ ਦੀ ਵੀ ਇੱਕ ਪ੍ਰੋਬਲਮ ਹੈ। ਮੇਰੀ ਗੌਰਵ ਵੀਰੇ ਦੋਸਤ ਗੱਲ ਸੁਣੋ, ਇੱਕ ਦੇਖੋ ਸਟੈਂਡ ਤਾਂ ਤੁਹਾਨੂੰ ਲੈਣਾ ਪੈਂਦਾ ਹੈ,
ਠੀਕ ਹੈ ਨਾ ਜੀ, ਜੇ ਤੁਸੀਂ ਅੱਜ ਆਵਾਜ਼ ਚੱਕਣਗੇ ਤਾਂ ਪੂਰੇ ਉਹਨਾਂ ਦੇ ਜਿਹੜੇ ਸਾਥੀ ਉਹਨਾਂ ਦਾ ਵੀ ਫਾਇਦਾ ਹੋਊਗਾ। ਇੱਕ ਵਾਰੀ ਕੋਈ ਕਰਨਗੇ ਤਾਂ ਸਕੂਲ ਦੀ ਮਜਬੂਰੀ ਹੋ ਜਾਊਗੀ। ਠੀਕ ਹੈ ਚਲੋ, ਅਸੀਂ ਉਹਨਾਂ ਦੀ NOC ਕੈਂਸਲ ਕਰਾਂਗੇ, ਕੁਛ ਨਾ ਕੁਛ ਕਰਾਂਗੇ। ਚਲੋ ਹੋਪਫੁਲੀ ਕਿ ਉਸ ਵਾਲੇ ਪਾਸੇ ਜ਼ਰੂਰ ਧਿਆਨ ਜਾਵੇ। ਮੈਂ ਇੱਕ ਆਖਰੀ ਸਵਾਲ ਤੁਹਾਡੇ ਤੋਂ ਲੈ ਰਿਹਾ, ਟੀਚਰਸ ਦਾ ਜ਼ਿਕਰ ਹੋ ਰਿਹਾ ਸੀ, ਮੈਂ ਸਰਕਾਰੀ ਟੀਚਰਸ ਦਾ ਵੀ ਜ਼ਿਕਰ ਕਰਦਾ। ਤੁਸੀਂ ਕਿਹਾ ਕਿ 20-25 ਦਿਨ ਬਾਕੀ ਨੇ, ਹੁਣ ਐਗਜ਼ਾਮ ਸ਼ੁਰੂ ਹੋ ਜਾਣ ਰਹੇ ਹੈ। ਕੁਝ ਟੀਚਰਸ ਦੀ ਕੰਪਲੇਂਟ ਰਹਿੰਦੀ ਹੈ ਕਿ ਸੈਮੀਨਾਰਸ ਦੇ ਵਿੱਚ ਸਾਨੂੰ ਬਹੁਤ ਬਿਜ਼ੀ ਕਰ ਦਿੱਤਾ ਜਾਂਦਾ ਹੈ, ਤੇ ਇਸ ਵਿਚਾਲੇ ਜਿਹੜਾ ਸਕੂਲ ਦੇ ਅੰਦਰ ਦਾ ਪੂਰਾ ਮਾਹੌਲ ਹੈ, ਇੱਕ ਜਿਹੜਾ ਪੜ੍ਹਾਈ ਵਾਲਾ ਹੋਣਾ ਚਾਹੀਦਾ, ਉਹ ਕਈ ਵਾਰੀ ਡਿਸਟਰਬ ਹੁੰਦਾ ਹੈ। ਉਹ ਬਹੁਤ ਲਿਮਿਟਿਡ ਸੈਮੀਨਾਰਸ ਨੇ, ਬਹੁਤ ਲਿਮਿਟਿਡ ਸੈਮੀਨਾਰਸ ਨੇ, ਕੋਈ ਇਦਾਂ ਦੇ ਸੈਮੀਨਾਰਸ ਨਹੀਂ, ਕੋਈ ਕੁਛ ਨਹੀਂ। ਦੇਖੋ ਬਹੁਤ ਸਾਰੀ ਚੀਜ਼ਾਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਸਾਲ ਤੋਂ ਟੀਚਰ ਟ੍ਰੇਨਿੰਗ ਵੀ ਰਿਵੈਂਪ ਕਰ ਰਹੇ ਹਾਂ। ਮੈਨੂੰ ਆਪ ਟੀਚਰਸ ਕਹਿੰਦੇ ਹੁੰਦਾ ਕੀ ਹੈ ਕਿ ਉਹ ਸਿਰਫ ਕਿਉਂਕਿ ਹਾਂ ਇੱਕ ਸਕੀਮ ਲੱਗੀ ਹੋਈ ਹੈ, ਕੁਛ ਪੈਸਾ ਕੇਂਦਰ ਤੋਂ ਆ ਰਿਹਾ, ਕੁਛ ਪੁਰਾਣਾ ਚੱਲ ਰਿਹਾ, ਤਾਂ ਸਿਰਫ ਫਾਰਮੈਲਿਟੀ ਨੂੰ ਹੈ, ਉੱਥੋਂ ਕੱਢਣ ਪਾਉਣ ਨੂੰ ਉਹਨਾਂ ਨੂੰ ਨਹੀਂ ਸਿੱਖਣ ਨੂੰ ਮਿਲ ਰਿਹਾ। ਅਸੀਂ ਟੀਚਰ ਟ੍ਰੇਨਿੰਗ ਨੂੰ ਰਿਵੈਂਪ ਕਰ ਰਹੇ ਹਾਂ ਤਾਂ ਕਿ ਇਹ ਹੈ ਕਿ ਜੋ ਹੈ ਤੇ ਅਗਰ ਉਹ ਸਿੱਖਣ। ਟ੍ਰੇਨਿੰਗ ਕਿਸੇ ਲਈ ਵੀ ਬਹੁਤ ਜ਼ਰੂਰੀ ਹੈ, ਬਿਲਕੁਲ। ਜਦੋਂ ਤੁਸੀਂ ਲਗਾਤਾਰ ਪੜ੍ਹਾਈ ਜਾ ਰਹੇ ਹੋ ਉਹੀ ਸਿਲੇਬਸ, ਉਹੀ ਚੀਜ਼ਾਂ, ਤਾਂ ਤੁਹਾਡੇ ਜਿਹੜਾ ਮੋਟੀਵੇਸ਼ਨ ਲੈਵਲ ਉਹ ਸਭ ਥੱਲੇ ਆ ਜਾਂਦਾ ਹੈ। ਇਸ ਕਰਕੇ ਟ੍ਰੇਨਿੰਗ, ਇਹ ਦੁਨੀਆ ਦੀ ਇੱਕ ਜਿਹੜੀ ਰਿਸਰਚ ਹੈ, ਟ੍ਰੇਨਿੰਗ ਸਭ ਤੋਂ ਅਹਿਮ ਹੈ ਜੀ। ਅਸੀਂ ਉਸਨੂੰ ਟੋਟਲ ਰੀਵੈਂਪ ਕਰ ਰਹੇ ਹਾਂ, ਪ੍ਰੋਡਕਟਿਵ ਬਣਾ ਰਹੇ। ਹੁਣ ਕੀ ਹੈ, ਉਹ ਪ੍ਰੋਡਕਟਿਵ ਨਹੀਂ ਹੈ, ਵੀ ਆਰ ਮੇਕਿੰਗ ਇਟ ਪ੍ਰੋਡਕਟਿਵ। ਠੀਕ ਹੈ, ਧੰਨਵਾਦ ਜੀ, ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। ਲਾਜ਼ਮੀ ਤੌਰ ਤੇ ਉਮੀਦ ਕਰਦੇ ਹਾਂ ਕਿ ਐਜੂਕੇਸ਼ਨ ਨੂੰ ਲੈ ਕੇ ਬਹੁਤ ਸਾਰੇ ਸਵਾਲ ਸੀ, ਬੈਂਸ ਸਾਹਿਬ ਅੱਗੇ ਵੀ ਉਮੀਦ ਹੈ ਗੱਲਬਾਤ ਹੁੰਦੀ ਰਹੇਗੀ। ਜਿਵੇਂ ਜਿਵੇਂ ਬੱਚਿਆਂ ਦੇ, ਟੀਚਰਸ ਦੇ ਸਵਾਲ ਸਾਡੇ ਕੋਲ ਪਹੁੰਚਦੇ ਨੇ, ਅਸੀਂ ਪੁੱਛਣ ਦੀ ਕੋਸ਼ਿਸ਼ ਕਰਦੇ ਹਾਂ। ਔਰ ਬਹੁਤ ਅਹਿਮ ਡਿਪਾਰਟਮੈਂਟ ਇਸ ਕਰਕੇ ਹੈ, ਜੋ ਅਸੀਂ ਨਾਮ ਵੀ ਇਸ ਪੂਰੇ ਪ੍ਰੋਗਰਾਮ ਦਿੱਤਾ, ਸ਼ੇਪਿੰਗ ਦਾ ਫਿਊਚਰ, ਬਸ ਇੱਥੋਂ ਹੀ ਗੱਲ ਸਾਰੀ ਘੁੰਮਦੀ ਹੈ। ਹਰ ਚੀਜ਼ ਕਿਹਾ ਜਾਂਦਾ ਕਿ ਜੇ ਬੱਚਿਆਂ ਨੂੰ ਨਿੱਕੀਆਂ ਕਲਾਸਾਂ ਤੋਂ ਹੀ ਦੱਸਣਾ ਸ਼ੁਰੂ ਕਰ ਦਿੱਤਾ ਜਾਵੇ ਤਾਂ ਫਿਰ ਉਹਨਾਂ ਦੀ ਜਿਹੜੀ ਅੱਗੇ ਦਾ ਭਵਿੱਖ ਹੈ ਉਹ ਸੁਨਹਿਰਾ ਹੋ ਸਕਦਾ। ਉਮੀਦ ਕਰਦੇ ਹਾਂ ਕਿ ਉਸ ਵਾਲੇ ਪਾਸੇ ਇਸ ਤਰੀਕੇ ਨਾਲ ਕਦਮ ਵੱਧਦੇ ਰਹਿਣਗੇ ਜੋ ਮੰਤਰੀ ਸਾਹਿਬ ਦਾਵਾ ਕਰ ਰਹੇ ਸੀ। ਵਾਪਸ ਰੁਕ ਕਰਦੇ ਹਾਂ ਨਪਿੰਦਰ ਤੇ ਸਰਬਜੋਤ। ਸਿਹਤ ਮਹਿਕਮੇ 'ਚ ਵੱਡੇ ਟਾਰਗੇਟ ਸੈੱਟ ਕਰਦੇ ਸੂਬੇ ਦੇ ਐਜੂਕੇਸ਼ਨ ਮਿਨਿਸਟਰ ਹਰਜੋਤ ਸਿੰਘ ਬੈਂਸ ਜੀ, ਸਰ ਤੁਸੀਂ ਨਿਊਜ਼ 18 ਦੇ ਮੰਚ ਨਾਲ ਜੁੜੇ। ਨਾਓ ਆਈ ਵੁੱਡ ਲਾਈਕ ਟੂ ਰਿਕੁਐਸਟ ਮਾਈ ਕੋਲੀਗਸ ਗੌਰਵ ਸ਼ੁਕਲਾ ਐਂਡ ਪੰਕਜ ਕਪਾਹੀ ਟੂ ਫੈਲੀਸਿਟੇਟ ਆਰ ਆਨਰੇਬਲ ਐਜੂਕੇਸ਼ਨ ਮਿਨਿਸਟਰ। ਤਾਂ ਪੰਜਾਬ ਦੇ ਬੱਚਿਆਂ ਨੂੰ ਸਿੱਖਿਅਤ ਕਰਨ ਦੀ ਜ਼ਿੰਮੇਵਾਰੀ ਹਰਜੋਤ ਸਿੰਘ ਬੈਂਸ ਹੋਰਾਂ ਤੇ ਹੈ। ਖੁਦ ਵੀ ਨੌਜਵਾਨ ਨੇ ਔਰ ਭਲੀ ਭਾਂਤ ਸਮਝ ਸਕਦੇ ਨੇ ਕਿ ਕਿਸ ਤਰ੍ਹਾਂ ਦੇ ਬਦਲਾਵ ਕਰਨ ਦੀ ਜ਼ਰੂਰਤ ਹੈ। ਔਰ ਜਿਸ ਤਰ੍ਹਾਂ ਪਹਿਲਾਂ ਜ਼ਿਕਰ ਕਰ ਰਹੇ ਸੀ ਕਿ ਬੜੇ ਨਵੇਂ ਕਦਮ ਚੁੱਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਚੁੱਕੇ ਵੀ ਜਾ ਰਹੇ ਨੇ, ਅਧਿਆਪਕਾਂ ਨੂੰ ਵਿਦੇਸ਼ ਦੇ ਵੀ ਟ੍ਰੇਨਿੰਗ ਲੈਣ ਦੇ ਲਈ ਭੇਜਿਆ ਜਾ ਰਿਹਾ ਹੈ, ਔਰ ਅਗਰ ਵਿਦੇਸ਼ਾਂ ਦਾ ਹਵਾਲਾ ਦਿੰਦੇ ਹਾਂ ਅਸੀਂ ਉਹਨਾਂ ਦੀ ਐਗਜ਼ਾਮਪਲ ਦਿੰਦੇ ਹਾਂ, ਤਾਂ ਉਹਦੇ ਤੋਂ ਆਸ ਵੀ ਕਰਾਂਗੇ ਕਿ ਪੰਜਾਬ ਦੀ ਸਿੱਖਿਆ ਪ੍ਰਣਾਲੀ ਵੀ ਆਉਣ ਵਾਲੇ ਸਮੇਂ ਦੇ ਵਿੱਚ ਐਸੀ ਬਣੇ ਕਿ ਵਿਦੇਸ਼ਾਂ ਦੇ ਵਿੱਚ ਪੰਜਾਬ ਦੀ ਉਦਾਹਰਣ ਦਿੱਤੀ ਜਾਵੇ। ਤਾਂ ਆਸ ਕਰਦੇ ਹਾਂ ਹਰਜੋਤ ਸਿੰਘ ਬੈਂਸ ਜੀ ਤੋਂ, ਬਹੁਤ ਬਹੁਤ ਸ਼ੁਕਰੀਆ ਹਰਜੋਤ ਸਿੰਘ ਬੈਂਸ ਜੀ।